ਤੁਹਾਨੂੰ ਵੱਡੇ 8 ਲੀਡਰਾਂ ਦੇ ਸਮੇਤ ਕੱਢ ਦਿੱਤਾ ਗਿਆ। ਤੁਹਾਡੀ ਮਦਦ ਦੇ ਵਿੱਚ ਉਤਰੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ? ਦੇਖੋ, ਇਹ ਫੈਸਲਾ ਸਾਨੂੰ ਪਹਿਲਾਂ ਪਤਾ ਹੀ ਸੀ, ਇਹ ਕੋਈ ਨਵੀਂ ਗੱਲ ਨਹੀਂ। ਪ੍ਰੈਸ ਕਾਨਫਰੰਸ ਕਰ ਰਹੇ ਸੀ ਕੱਲ ਅਕਾਲੀ ਦਲ ਦਾ ਦੂਜਾ ਧੜਾ ਜਿਹੜਾ ਤੁਹਾਡਾ, ਉਹ ਪ੍ਰੈਸ ਕਾਨਫਰੰਸ ਕਰ ਰਿਹਾ। ਉਹ ਕਹਿੰਦੇ ਕਿ ਜਦੋਂ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਹੋਣਾ ਨੇ ਮਾਫ਼ੀ ਮੰਗੀ, ਸਾਰਿਆਂ ਨੇ ਕਿਹਾ ਕਿ ਬਹੁਤ ਵਧੀਆ ਗੱਲ ਹੋਊਗੀ ਜੀ। ਕਹਿੰਦੇ ਢੀਂਡਸਾ ਸਾਹਿਬ ਨੇ ਵੀ ਕਿਹਾ ਵੀ ਬਹੁਤ ਵਧੀਆ ਗੱਲ ਹੋਊਗੀ, ਮਾਫ਼ੀ ਮੰਗ ਲਈ, ਅਸੀਂ ਤਾਂ ਵਾਪਸੀ ਜਿਹੜੀ ਆ ਕਰ ਲਈ ਹੈ। ਹੁਣ ਕਹਿੰਦੇ ਦੁਬਾਰਾ ਫੇਰ ਉਹੀ ਮੁੱਦਾ ਚੱਕ ਲਿਆ। ਕੀ ਕਹਿ ਸਕਦੇ ਹੋ ਤੁਸੀਂ ਜਦੋਂ ਤੁਸੀਂ ਵਿਦਿਨ ਪਾਰਟੀ ਹੋ, ਪਾਰਟੀ ਦੇ ਵਿੱਚੋਂ ਬਾਹਰ ਤੁਹਾਨੂੰ ਇਹੀ ਗੱਲਾਂ ਕਹਿਣੀਆਂ ਪੈਣੀਆਂ। ਅਸੀਂ ਬਾਹਰ ਜਾ ਕੇ ਥੋੜ੍ਹਾ ਕਹਿੰਦੇ ਸੀ ਵੀ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਹੈ ਕਿ ਵੀ ਤੁਸੀਂ ਪ੍ਰਧਾਨਗੀ ਛੱਡ ਦਿਓ, ਤੁਸੀਂ ਕਿਸੇ ਹੋਰ ਨੂੰ ਬਣਾ ਦਿਓ, ਤੁਸੀਂ 5 ਬੰਦੇ ਬਣਾ ਦਿਓ। ਅਸੀਂ ਕਿਉਂ ਗਏ ਹਾਂ ਸ਼੍ਰੀ ਅਕਾਲ ਤਖ਼ਤ ਸਾਹਿਬ? ਸਾਡਾ ਜਾਣ ਦਾ ਮੇਨ ਮਕਸਦ ਇਹੀ ਸੀ ਕਿ ਅਸੀਂ ਉਦੋਂ ਚੁੱਪ ਰਹੇ ਹਾਂ। ਜੇ ਉਦੋਂ ਹੀ ਅਸੀਂ ਬਾਹਰ ਆ ਕੇ ਗੱਲਾਂ ਕਰਨ ਲੱਗੇ ਫਿਰ ਅਸਾਂ ਜਾਣ ਦੀ ਲੋੜ ਹੀ ਨਹੀਂ ਸੀ। ਉੱਥੇ ਅਸੀਂ ਇਸੇ ਗੱਲ ਦੀ ਮਾਫ਼ੀ ਮੰਗਦੇ ਹਾਂ ਕਿ ਅਸੀਂ ਉਦੋਂ ਚੁੱਪ ਰਹੇ ਹਾਂ। ਰੱਖੜਾ ਸਾਹਿਬ ਚਾਹੁੰਦੇ ਸੀਗੇ ਕਿ ਬੀਜੇਪੀ ਦੇ ਨਾਲ ਜਲਦ ਤੋਂ ਜਲਦ ਸਮਝੌਤਾ ਹੋ ਜਾਵੇ। ਕਹਿੰਦੇ ਅਸੀਂ ਮੁੱਦਿਆਂ ਨੂੰ ਲੈ ਕੇ ਸਮਝੌਤਾ ਕੀਤਾ ਨਹੀਂ ਤੇ ਰੱਖੜਾ ਸਾਹਿਬ ਦੀ ਤਾਂ ਨਾਰਾਜ਼ਗੀ ਇਹ ਹੈ। ਸਾਹ ਸੁਖਬੀਰ ਸਿੰਘ ਬਾਦਲ ਨੇ ਆਪ ਕਹਿ ਕੇ ਆਹ ਸਾਹ ਹਰੀ ਸਿੰਘ ਨਾਭੇ ਨਾਲ ਸਾਡੇ ਉਹ ਗੱਲ ਹੋਈ ਕਿ ਵੀ ਸਮਝੌਤੇ ਦੀ ਗੱਲ ਤੋਰੋ, ਆਪਾਂ ਉਹਨਾਂ ਨੂੰ 4-5 ਸੀਟਾਂ ਦੇ ਦਾਂਗੇ। ਇੱਕੋ ਵਾਰ ਮੈਂ ਜ਼ਿੰਦਗੀ ਦੇ ਵਿੱਚ ਅਮਸ਼ਾ ਨੂੰ ਮਿਲਿਆ, ਇੱਕੋ ਵਾਰ ਦਾ ਗੱਲ ਕਰਦਾ ਵੀ ਇੱਕੋ ਵਾਰ ਜਾ ਕੇ ਆਇਆ ਅਤੇ ਉਹਨਾਂ ਨੇ ਕਿਸਾਨ ਅੰਦੋਲਨ ਆਪਣੀ ਗੱਲ ਕੀਤੀ ਕਿ ਬਿਸ਼ਕਿਸਾਨਾਂ ਦੇ ਮਸਲੇ ਹੱਲ ਕਰੋ, ਅਤੇ ਅਸੀਂ ਆਹ ਵੀ ਜਲਦੀ ਜਲਦੀ ਗੱਲ ਦੇ ਵਿੱਚ ਆਹ ਵੀ ਗੱਲ ਹੋ ਗਈ ਵੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਹੋਈ ਹੈ ਕਿ 4-5 ਸੀਟਾਂ ਦੇਣ ਨੂੰ ਤਿਆਰ ਆ। ਦੇਖੋ, ਗੁਰੂ ਮਹਾਰਾਜ ਜਾਣਦਾ ਹੈ, ਅਮਿਤ ਸ਼ਾਹ ਨੇ ਗੱਲ ਕਹੀ 5 ਸੀਟਾਂ ਸਾਨੂੰ ਉਹ ਦੇ ਦਿਓ ਜਿਹੜੀਆਂ ਹਾਰਨ ਵਾਲੀਆਂ, ਜਿਹੜੀਆਂ ਹਾਰਨ ਵਾਲੀਆਂ ਨੇ ਉਹ ਦੇ ਦਿਓ। ਅਸੀਂ ਤਾਂ ਬੜੇ ਖੁਸ਼ੀ, ਉਹਨੇ ਕਿਹਾ ਬਲਕਿ ਕਿ ਜੇ ਸੁਖਬੀਰ ਦਿੱਲੀ ਆਪਾਂ ਹੁਣੇ ਬੁਲਾ ਲਿਆ, ਦਰਸ਼ਨ ਦੀ ਫਲਾਈਟ ਸੀ, ਉਹ ਕਹਿੰਦਾ ਵੀ ਨਹੀਂ ਮੈਂ ਤਾਂ ਜਾਣਾ। ਉਹ ਤੋਂ ਬਾਅਦ ਜਦੋਂ ਦੁਆਰੇ ਆਇਆ ਫਿਰ ਸੁਖਬੀਰ ਨਾਲ ਗੱਲ ਹੋਈ ਕਿ ਵੀ ਹੈ, ਉਹ ਕਹਿੰਦਾ ਨਾ ਜੀ ਤੁਹਾਨੂੰ ਜਾ, ਤੁਸੀਂ ਮੈਨੂੰ ਇਕੱਲੇ ਨੂੰ ਟਾਈਮ ਲੈ ਜਾਓ, ਸਾਹ ਖਵਾ ਕੇ ਪੁੱਛ ਲਓ ਕਦੇ ਕਿ ਸਾਹ ਸੁਖਬੀਰ ਸਿੰਘ ਬਾਦਲ ਨੇ ਕਿਹਾ ਮੈਨੂੰ ਇਕੱਲੇ ਨੂੰ ਮਿਲਣਾ, ਤੁਸੀਂ ਮੈਨੂੰ ਇਕੱਲੇ ਨੂੰ ਟਾਈਮ ਲੈ ਜਾਓ। ਅਸੀਂ ਗੱਲ ਵੀ ਕੀਤੀ, ਅਸੀਂ ਗੱਲ ਵੀ ਕੀਤੀ, ਉਹ ਕਹਿੰਦਾ ਮੈਂ ਇਕੱਲਾ ਮਿਲਦਾ ਨਹੀਂ। ਅਮਿਤ ਸ਼ਾਹ ਕਹਿੰਦਾ ਮੈਂ ਸੁਖਬੀਰ ਨੂੰ ਇਕੱਲੇ ਨੂੰ ਨਹੀਂ ਮਿਲਦਾ, ਇਕੱਲੇ ਨਹੀਂ ਮਿਲਦਾ, ਤੁਸੀਂ ਆਪ ਇਤਨੀ ਦੂਰੀ ਸੇ ਆਏ ਹੈ, ਆਪ ਕਹਿ ਛੋੜ ਦੂੰ। ਜਿਹੜਾ ਪ੍ਰਦੀਪ ਕਲੇਰ ਵੱਲੋਂ ਖੁਲਾਸੇ ਕੀਤੇ ਜਾ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦੇ ਉੱਥੇ ਜਾ ਕੇ ਲੁਕੀਆਂ ਛੁਪੀਆਂ ਮੀਟਿੰਗਾਂ ਕਰਦਾ ਰਿਹਾ, ਤੁਹਾਨੂੰ ਸੀ ਇਲਮ ਇਹੋ ਜਿਹੀਆਂ ਚੀਜ਼ਾਂ ਬਾਰੇ ਤੁਹਾਨੂੰ ਪਹਿਲਾਂ? ਦੇਖੋ, ਸਾਡੇ ਕੋਲ ਕਦੇ ਗੱਲ ਨਹੀਂ ਹੋਈ, ਅਸੀਂ ਵੀ ਮੈਂ ਲੱਗਿਆ ਬਾਲ ਸਾਹਿਬ ਨਾਲ ਇੱਕ ਵਾਰੀ, ਮੈਨੂੰ ਤਾਂ ਬਲਕਿ ਸੱਚੀ ਗੱਲ ਪਤਾ, ਉਦੋਂ ਗੁੱਸਾ ਸੀਗਾ ਕਿ ਬਾਲ ਸਾਹਿਬ ਖੜੇ ਸੀਗੇ, ਉਹ ਬੈਠਾ ਸੀਗਾ ਮਾਮਾ, ਤੇ ਉਹਨੇ ਬੈਠਣ ਨੂੰ ਨਹੀਂ ਕਿਹਾ, ਇੱਕ ਘੰਟਾ ਖੜੇ ਬਾਲ ਸਾਹਿਬ ਉੱਥੇ। ਮੈਂ ਕਿਹਾ ਬਾਲ ਸਾਹਿਬ ਕਰਨਾ ਕੀ? ਸਰਸੇ ਵਾਲੇ ਕੋਲੇ ਜਦੋਂ ਗਏ ਬਾਲ ਸਾਹਿਬ ਘੰਟਾ ਖੜੇ ਰਹੇ, ਇੱਕ ਘੰਟਾ ਖੜੇ, ਘੰਟਾ ਖੜੇ ਰਹੇ, ਮੈਨੂੰ ਬਹੁਤ ਗੁੱਸਾ ਸੀ ਇਸ ਗੱਲ ਦਾ। ਇੱਕ ਤੁਹਾਡੀ ਵੀਡੀਓ ਵੀ ਉਹਨਾਂ ਦੇ ਵੱਲੋਂ ਦੂਜੇ ਧੜੇ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ, ਤੁਹਾਡੀ ਔਰ ਪਰਮਿੰਦਰ ਢੀਂਡਸਾ ਜੀ ਦੀ, ਤੁਸੀਂ ਉੱਥੇ ਗਏ ਹੋਏ ਹੋ ਸਰਸੇ ਵਾਲੇ ਦੇ ਫੰਕਸ਼ਨ ਦੇ ਵਿੱਚ, ਉਹ ਕਦੋਂ ਦੀ ਵੀਡੀਓ ਹੈਗੀ? ਦੇਖੋ, ਮੈਨੂੰ ਪਤਾ ਨਹੀਂ ਕਦੀ ਕਦੀ ਨਹੀਂ ਹੈ, ਮੈਂ ਤਾਂ ਕਹੀ ਬਾਲ ਸਾਹਿਬ ਨੂੰ ਵੀ ਜਾ ਕੇ ਆਇਆ, ਜਾ ਕੇ ਅਸੀਂ ਤਾਂ ਅਕਾਲ ਤਖ਼ਤ ਸਾਹਿਬ ਤੋਂ ਜਾ ਕੇ ਆਏ ਹਾਂ, ਮਾਫ਼ੀ ਮੰਗ ਕੇ ਆਏ ਹਾਂ। ਕਹਿੰਦੇ ਕਿ ਸੁਰਜੀਤ ਸਿੰਘ ਰੱਖੜਾ ਨੇ ਐਨਕੇ ਸ਼ਰਮਾ ਦੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਮਦਦ ਨਹੀਂ ਕੀਤੀ, ਪਰ ਪਹਿਲਾਂ ਤਾਂ ਮੈਨੂੰ ਕਹਿੰਦਾ ਸੀ ਵੀ ਇੱਕ ਕੰਸਟੀਚੁਐਂਸੀ ਦੀ 5 ਕੰਸਟੀਚੁਐਂਸੀ ਸਾਹਮਣੀਆਂ ਨੇ, ਅੱਜ ਉਹ ਕਹਿੰਦਾ ਸੀ ਕਿ ਰੱਖੜਾ ਸਾਹਿਬ ਗੁਰਦੁਆਰਾ ਸਾਹਿਬ ਆ ਜਾਣ, ਮੈਂ ਕਹਿੰਦਾ ਗਰੇਵਾਲ ਸਾਹਿਬ ਵੀ ਐਨਕੇ ਸ਼ਰਮਾ ਸਾਹਿਬ ਆ ਜਾਣ ਗੁਰਦੁਆਰਾ ਸਾਹਿਬ। ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਉੱਠੇ ਵੱਡੇ ਸਿਆਸੀ ਭੂਚਾਲ ਤੋਂ ਬਾਅਦ ਕਾਫੀ ਜ਼ਿਆਦਾ ਉਥਲ ਪੁਥਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ 8 ਵੱਡੇ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਅਤੇ ਉਸ ਤੋਂ ਬਾਅਦ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਜਿਹੜੇ ਵੱਡੇ ਲੀਡਰ ਪਾਰਟੀ 'ਚੋਂ ਕੱਢੇ ਗਏ ਨੇ ਉਹਨਾਂ ਦੇ ਵਿੱਚੋਂ ਇੱਕ ਸਰਦਾਰ ਸੁਰਜੀਤ ਸਿੰਘ ਰੱਖੜਾ, ਸਾਬਕਾ ਕੈਬਨਿਟ ਮੰਤਰੀ ਪੰਜਾਬ ਅਤੇ ਵੱਡੇ ਅਕਾਲੀ ਲੀਡਰ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਹੁਣ ਉਹਨਾਂ ਦਾ ਐਕਸ਼ਨ ਪਲਾਨ ਰਹਿਣ ਕੀ ਵਾਲਾ, ਅੱਗੇ ਸੰਘਰਸ਼ ਜਿਹੜਾ ਉਹ ਕਿਵੇਂ ਵਿੱਢਣਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਰੱਖੜ ਸਾਹਿਬ, ਸਵਾਗਤ ਬਹੁਤ ਧੰਨਵਾਦ ਜੀ, ਥੈਂਕ ਯੂ ਜੀ। ਹੋਰ ਰੱਖੜ ਸਾਹਿਬ ਸਿਹਤ ਪਰਿਵਾਰ ਠੀਕ ਹੈ? ਬਾਬੇ ਨਾਨਕ ਸਿੰਘ ਜੀ ਰੱਖਿਆ ਸਵਾਗਤ ਕਰਦਾ। ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਕਿ ਤੁਹਾਨੂੰ ਵੱਡੇ 8 ਲੀਡਰਾਂ ਦੇ ਸਮੇਤ ਕੱਢ ਦਿੱਤਾ ਗਿਆ, ਤੁਹਾਡੀ ਮਦਦ ਦੇ ਵਿੱਚ ਉਤਰੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ 'ਚੋਂ ਕੱਢ ਦਿੱਤਾ ਗਿਆ, ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ? ਦੇਖੋ, ਇਹ ਫੈਸਲਾ ਸਾਨੂੰ ਪਹਿਲਾਂ ਪਤਾ ਹੀ ਸੀ, ਇਹ ਕੋਈ ਨਵੀਂ ਗੱਲ ਨਹੀਂ। ਸਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਵਾਰੀ ਗੱਲ ਹੋਈ ਹੈ, ਕਈ ਵਾਰ ਉਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਜਦੋਂ ਆਪਾਂ ਟਿਕਟਾਂ ਅਨਾਊਂਸ ਕਰਦੇ ਹਾਂ ਤੁਸੀਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਪਰ ਤੁਸੀਂ 2-4 ਬੰਦੇ ਆਪਣੀ ਨਾਲ ਬਿਠਾ ਲਓ। ਉਹ ਕਹਿੰਦਾ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ,
ਜਦੋਂ ਮੈਂ ਜਾਣਾ ਮੈਂ ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਂ ਅਨਾਊਂਸ ਕਰ ਦਿੰਦਾ। ਅੱਛਾ, ਮੌਕੇ 'ਤੇ ਜਾ ਕੇ ਜਿਹੜੀ ਅਨਾਊਂਸ ਕਰਦੀ, ਜਿਹੜੀ ਟਿਕਟ ਅਨਾਊਂਸ ਜਿੱਥੇ ਗਏ ਉੱਥੇ ਟਿਕਟ ਅਨਾਊਂਸ ਕਰਤੀ। ਜਿਵੇਂ ਆਪਣੇ ਕਾਫੀ ਰੌਲਾ ਪਿਆ ਸੀਗਾ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਹੋਈ ਹੈ, ਉਦੋਂ ਟਿਕਟ ਪਹਿਲਾਂ ਅਨਾਊਂਸ ਲੁਧਿਆਣੇ ਦੀ ਕਰਤੀ। ਲੋਕ ਕਹਿੰਦੇ ਵੀ ਇਲੈਕਸ਼ਨ ਤਾਂ ਜਲੰਧਰ ਹੈ ਅਤੇ ਟਿਕਟ ਲੁਧਿਆਣੇ ਦੀ ਕਰਤੀ, ਅਤੇ ਜਦੋਂ ਜਨਰਲ ਇਲੈਕਸ਼ਨ ਹੋਈ ਉਦੋਂ ਉਹਨੂੰ ਟਿਕਟ ਦਿੱਤੀ ਵੀ ਹੈ ਨਹੀਂ। ਸੋ ਇਹ ਤਾਂ ਉਮੀਦ ਸਾਨੂੰ ਪਹਿਲਾਂ ਸੀ ਵੀ ਇਹ ਹੋਇਆ। ਚਲੋ, ਮੈਨੂੰ ਤਾਂ ਇਹ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਸਿਆਸਤ ਦੇ ਵਿੱਚ ਸਾਹ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਾਡੇ ਮੁੱਖ ਮੰਤਰੀ ਸੀ ਉਹ ਲੈ ਕੇ ਆਏ ਸੀ। ਸਾਡੀ ਜਿਹੜੀ ਪਰਿਵਾਰ ਹੈ ਉਹ ਕੋਈ ਪੋਲੀਟੀਕਲ ਪਰਿਵਾਰ ਨਹੀਂ ਹੈ ਸਾਡੇ ਤਾਂ। ਮੈਂ ਤਾਂ ਉਹਨਾਂ ਨੂੰ ਉਦੋਂ ਕੋਈ ਗੱਲ ਕਹੀ ਸੀਗੀ ਕਿ ਵੀ ਸਾਡੇ ਤਾਂ ਬੰਦੇ ਨੇ ਕਦੇ ਪੰਚਾਇਤ ਮੈਂਬਰ ਦੀ ਵੀ ਇਲੈਕਸ਼ਨ ਨਹੀਂ ਲੜੀ ਅਤੇ ਨਾ ਹੀ ਇਹਦੇ ਸਾਡੀ ਕੋਈ ਦਿਲਚਸਪੀ ਹੈ। ਪਰ ਦੇਖੋ, ਕੁਦਰਤ ਕਰਦੀ ਹੈ, ਤੁਹਾਡੇ ਹੱਥ 'ਚ ਬਹੁਤਾ ਹੈ ਨਹੀਂ, ਪਰਮਾਤਮਾ ਕਰਨ ਵਾਲਾ ਹੈ। ਜਦੋਂ 350 ਸਾਲਾਂ ਬਣਾਉਣਾ ਸੀਗਾ ਉਦੋਂ ਜਥੇਦਾਰ ਪੰਥ ਸਿੰਘ, ਜਥੇਦਾਰ ਟੌੜਾ ਸਾਹਿਬ ਅਤੇ ਵੱਡੇ ਬਾਲ ਸਾਹਿਬ, ਇਹਨਾਂ ਨੇ ਦੋਹਾਂ ਨੇ ਬੁਲਾਇਆ ਕਿ ਜੀ ਸਾਰੀ ਦੁਨੀਆ ਕੁਛ ਨਾ ਕੁਛ ਕਰਦੇ ਵੀ ਤੁਸੀਂ ਵੀ ਕੁਛ ਕਰੋ। ਅਸੀਂ ਪੁੱਛਿਆ ਵੀ ਤੁਸੀਂ ਹੁਕਮ ਕਰੋ, ਜੋ ਤੁਸੀਂ ਕਹਿ ਦੋਗੇ ਪੰਥ ਦੇ ਲਈ ਅਸੀਂ ਉਹੀ ਕਰਨ ਨੂੰ ਤਿਆਰ। ਇਹ ਕਹਿਣ ਲੱਗੇ ਵੀ ਤੁਸੀਂ ਬੋਰਡ ਲਵਾ ਦਿਓ ਵਧਾਈ ਦੇ। ਅਸੀਂ ਕਿਹਾ ਜੀ ਠੀਕ ਹੈ। ਉਹ ਜ਼ਮਾਨੇ 'ਚ 98 ਦੇ ਵਿੱਚ ਅਸੀਂ ਤਕਰੀਬਨ 1 ਕਰੋੜ ਰੁਪਏ ਦੇ ਬੋਰਡ ਦਿੱਲੀ ਤੋਂ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਲਵਾਏ ਸੀਗੇ। ਅੱਛਾ, ਉਦੋਂ 3 ਬੋਰਡ ਤੋਂ ਵੱਧ ਨਹੀਂ ਸੀ ਲਾਉਂਦੇ, 3-4 ਬੋਰਡ ਜ਼ੋਰ ਲਾ ਕੇ ਲਾਉਂਦੇ ਸੀ। ਅਸੀਂ ਕੱਢ ਲੈ ਕੇ ਆਉਂਦੇ ਸੀ ਜਾ ਕੇ ਗੋਬਿੰਦਗੜ੍ਹ ਤੋਂ ਅਤੇ ਹੱਥ ਨਾਲ ਲਿਖਦੇ ਹੁੰਦੇ ਸੀ ਅਤੇ ਤਕਰੀਬਨ ਬੋਰਡ ਸਾਡੇ ਖੜ੍ਹੇ ਵੀ ਕਈ ਸਾਲ ਖੜ੍ਹੇ ਰਹੇ ਨੇ, ਹੁਣ ਤੱਕ ਹੁਣ ਨਹੀਂ ਰਹੇ, ਬੜਾ ਚਿਰ ਹੋ ਗਿਆ ਉਹ। ਅੱਛਾ, ਪਰ ਬਹੁਤ ਚਿਰ ਖੜ੍ਹੇ ਰਹੇ ਨੇ ਅਤੇ ਬਾਲ ਸਾਹਿਬ ਉਸ ਗੱਲ ਤੋਂ ਕਨਵਿੰਸ ਹੋਏ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਅਤੇ ਮੈਨੂੰ ਸਵੇਰੇ ਸਵੇਰੇ ਟੈਲੀਫੋਨ ਆਇਆ ਡਿਪਟੀ ਕਮਿਸ਼ਨਰ ਪਟਿਆਲੇ ਦਾ ਜਸਵੀਰ ਵੀਰ ਹੁੰਦੇ ਸੀ, ਰੱਖਣਾ ਸਾਹਿਬ ਕੀ ਹਾਲ ਹੈ ਜੀ, ਠੀਕ ਹੈ ਜੀ, ਮਾਂ ਜੀ ਬਿਲਕੁਲ ਠੀਕ ਹੈ। ਅਤੇ ਉਹ ਗੱਲਾਂ 'ਚ ਚਾਰ ਕਰਕੇ ਲੱਗ ਗਏ। ਉਹ ਤੋਂ ਬਾਅਦ 5 ਮਿੰਟ ਬਾਅਦ ਹੀ ਮੈਨੂੰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਸੀ ਉਦੋਂ ਦੇ, ਉਹਨਾਂ ਦਾ ਟੈਲੀਫੋਨ ਆਇਆ। ਮੈਨੂੰ ਕਹਿਣ ਲੱਗੇ ਮੈਂ ਪ੍ਰਕਾਸ਼ ਸਿੰਘ ਬਾਦਲ ਬੋਲਦਾ, ਉਹ ਲੈਂਡਲਾਈਨ ਫੋਨ ਦੇ ਸੀ। ਮਾਂ ਜੀ ਗੱਲ ਕਰਾ ਦਿਓ, ਮੈਜਰ ਨਹੀਂ ਕਰਦੇ ਕਿ ਚੀਫ ਮਿਨਿਸਟਰ ਤੁਹਾਡੇ ਨਾਲ ਸਿੱਧੀ ਗੱਲ ਕਰੂਗਾ, ਅਤੇ ਮਾਂ ਜੀ ਗੱਲ ਕਰਾ ਦਿਓ। ਉਹ ਕਹਿੰਦੇ ਨਹੀਂ ਕਾਕਾ, ਪ੍ਰਕਾਸ਼ ਸਿੰਘ ਬਾਦਲ ਹੀ ਬੋਲਦਾ, ਆਪ ਹੀ ਬੋਲਣਾ। ਅਤੇ ਜਦ ਦੁਬਾਰੇ ਮੈਂ ਕਿਹਾ ਮਾਂ ਜੀ ਮੈਂ ਤਾਂ ਕਹਿ ਰਿਹਾ ਗੱਲ ਕਰਾ ਦਿਓ, ਜਾਂ ਫਿਰ ਤੀਜੀ ਵਾਰ ਉਹਨੇ ਕਿਹਾ ਮਾਂ ਬਸ ਦਾ ਸੋਰੀ ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ। ਨਹੀਂ ਕਹਿੰਦੇ ਕਾਕਾ, ਆਪਣੀ ਕਦੇ ਟੈਲੀਫੋਨ 'ਤੇ ਗੱਲ ਹੀ ਨਹੀਂ ਹੋਈ ਹੈ, ਪਹਿਲੀ ਵਾਰ ਤਾਂ ਗੱਲ ਹੋਈ ਹੈ, ਇਹ ਤੇਰਾ ਨਹੀਂ ਕਸੂਰ ਹੈ। ਕਾਕਾ ਤੈਨੂੰ ਸ਼ੋਰਟਕੱਟ ਜੀ, ਤੈਨੂੰ ਪਾਰਲੀਮੈਂਟ ਦੀ ਇਲੈਕਸ਼ਨ ਲਾ ਦਈਏ, ਕਿਉਂਕਿ ਉਹ ਪਾਰਲੀਮੈਂਟ ਦੀ ਅਨਾਊਂਸ ਹੋ ਗਈ ਸੀ। ਅੱਛਾ, ਅਤੇ ਮੈਂ ਹੱਸ ਪਿਆ ਉੱਚੀ ਉੱਚੀ, ਮੈਂ ਬਸ ਤੋਂ ਗਲਤ ਬੰਦੇ ਨੇ ਟੈਲੀਫੋਨ ਕਰ ਲਿਆ, ਸਾਡੇ ਬਲੱਡ 'ਚ ਹੈ ਨਹੀਂ, ਨਾ ਹੀ ਅਸੀਂ ਇਲੈਕਸ਼ਨ ਲੜਨੀ ਹੈ, ਤੁਸੀਂ ਜਿਹੜਾ ਬੰਦਾ ਖੜਾ ਕਰੋਗੇ ਉਹਦੀ ਮਤ ਕਰਾਂਗੇ, ਜਿਵੇਂ ਤੁਸੀਂ ਕਹੋਗੇ ਉਸ ਮਤ ਕਰਾਂ। 99 ਦੀ ਗੱਲ ਹੈ ਇਹ, 99 ਦੀ ਗੱਲ ਹੈ ਜੀ। ਅਤੇ ਫਿਰ ਕਾਕਾ ਵਾ ਮਿਲਤਾ ਲਈਏ, ਬਾਲ ਸਾਹਿਬ ਦਾ ਹੁਕਮ ਹੈ ਜੀ, ਫਿਰ ਤੁਸੀਂ ਆਓ ਕਿ ਮੈਂ ਆਵਾਂ। ਤੁਸੀਂ ਪਤਾ ਨਹੀਂ ਕਿੰਨੇ ਮਿਲੇ ਬਾਲ ਸਾਹਿਬ ਨੂੰ, ਜਿੰਨੇ ਪੋਲਾਈਟਲੀ ਉਹ ਬੋਲ ਸਕਦੇ ਸੀ ਕੋਈ ਨਹੀਂ ਸੀ ਬੋਲ ਸਕਦਾ। ਅਤੇ ਮਹਾਂ ਜੀ ਤੁਸੀਂ ਕਿਉਂ ਆਓਗੇ, ਮੈਂ ਆਊਂਗਾ ਜੀ। ਫਿਰ ਅੱਜ ਹੀ ਆ ਜਾਓ, ਮੈਂ ਚਲਿਆ ਗਿਆ ਪੰਜਾਬ ਭਵਨ, ਬੁਲਾ ਲਿਆ ਮੈਨੂੰ, ਬੁਲਾ ਕੇ ਮੈਨੂੰ ਕੋਲ ਬੁਲਾ ਕੇ, ਕਾਕਾ ਜੀ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਜੀ, ਮੈਂ ਤਾਂ ਜੀ ਦੇਖੋ ਤਹਿਸੀਲਦਾਰ ਭਰਤੀ ਹੋਣ ਗਿਆ ਸੀ ਜੀ, ਮੈਨੂੰ ਤਹਿਸੀਲਦਾਰ ਨਹੀਂ ਰੱਖਿਆ ਜੀ, ਮੈਨੂੰ ਕਿਵੇਂ ਤਹਿਸੀਲਦਾਰ ਭਰਤੀ ਖੜਨਾ ਬਣ ਜੂਗਾ ਜੀ। ਕਾਕਾ ਜੀ ਤੁਸੀਂ ਬਹੁਤ ਚੰਗੇ ਕੰਮ ਕਰਦੇ ਹੋ ਜੀ, ਬਹੁਤ ਵਧੀਆ ਕੰਮ ਕਰਦੇ ਹੋ, ਕਿੰਨੇ ਦਾਨ ਕਰਦੇ ਹੋ, ਕਿੰਨੇ ਪੁੰਨ ਕਰਦੇ ਹੋ ਜੀ, ਕਿੱਡਾ ਬੜਾ ਤੁਹਾਡਾ ਨਾਂ ਹੈ ਜੀ, ਜੇ ਸ਼ਹਾਦ ਚਾਹ ਕੇ ਤਾਂ ਆਪਾਂ ਹੋਰ ਵਧੀਆ ਕੰਮ ਕਰ ਸਕਦੇ, ਵੱਡੇ ਕੰਮ ਕਰ ਸਕਦੇ। ਉਹਨੇ ਇੰਨੇ ਵੱਲ ਗੱਲਾਂ ਵਧੀਆ ਤਰੀਕੇ ਨਾਲ ਕੀਤੀਆਂ, ਮੈਂ ਨਾ ਹੀ ਨਹੀਂ ਕਹਿ ਸਕਿਆ ਉਹਨਾਂ ਨੂੰ। ਅਤੇ ਮਹਾਂ ਚਲੋ ਬਾਲ ਸਾਹਿਬ ਜਿਵੇਂ ਤੁਸੀਂ ਕਹਿੰਦੇ ਹੋ ਕਰ ਲੈਂਦੇ। ਕਾਕਾ ਮੈਨੂੰ ਪਤਾ ਲੱਗਿਆ ਵੀ ਤਿੰਨੇ ਤਾਂ ਭਾਈ ਸਲਾਹ ਕਰੇ ਨਾ ਕੋਈ ਕੰਮ ਨਹੀਂ ਕਰਦੇ। ਮੈਂ ਹਾਂਜੀ, ਫਿਰ ਆਪਾਂ ਅਮਰੀਕਾ ਟੈਲੀਫੋਨ ਕਰ ਲਈਏ ਦਰਸ਼ਨ ਸਿੰਘ ਨੂੰ। ਮਹਾਂ ਜੀ ਕਰ ਲਓ, ਉਹਨਾਂ ਨੇ ਸਾਰੀ ਪਤਾ ਕਰਿਆ ਹੋਇਆ ਸੀ, ਸਾਰਾ ਕਰਤਾ, ਸਾਰਾ ਕੁਝ ਪਤਾ ਕਰਿਆ ਹੋਇਆ ਸੀ। ਅਤੇ ਉਹਨਾਂ ਨੇ ਟੈਲੀਫੋਨ ਬੁਲਾਇਆ ਅਤੇ ਟੈਲੀਫੋਨ ਕੁਦਰਤੀ ਉਹਨੇ ਚੱਕਿਆ ਨਹੀਂ। ਅਤੇ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਜੀ ਆਪ ਸ਼ਾਮ ਗੱਲ ਕਰੋ, ਜ਼ਰੂਰ ਕਰਿਓ ਜੀ। ਮਹਾਂ ਜੀ ਠੀਕ, ਸਾਡੀ ਗੱਲ ਹੋਈ ਅਤੇ ਸ਼ਾਮ ਰੋਜ਼ ਗੱਲ ਹੁੰਦੀ ਸੀਗੀ। ਅਤੇ ਮੈਂ ਉਹਨਾਂ ਨੂੰ ਬਾਦਸ਼ਾਹ ਵਾਲੀ ਗੱਲ ਦੱਸੀ, ਮਹਾਂ ਜੀ ਇੱਦਾਂ ਕਰਕੇ ਬਾਦਸ਼ਾਹ ਨੂੰ ਬੁਲਾਇਆ ਸੀ। ਅਤੇ ਅਖੀਰ ਨੂੰ ਸਾਡੀ ਦੋਹਾਂ ਦੀ ਰਾਏ ਬਣੀ ਕਿ ਵੀ ਆਪਾਂ ਸਿਆਸਤ 'ਚ ਨਹੀਂ ਆਉਣਾ ਹੈ,
ਉਹ ਮੈਨੂੰ ਕਹਿਣ ਲੱਗਿਆ ਸਾਡੇ ਬਾਪੂ ਜੀ ਦਾ ਕੀ ਸੀ, ਸਾਨੂੰ ਹੱਸਦੇ ਹੁੰਦੇ ਸੀ, ਮਾਹੌਲ ਕਰਦੇ ਹੁੰਦੇ ਸੀ, ਕਹਿੰਦੇ ਮੁੰਡੇ ਤੁਹਾਡੀ ਜ਼ਮੀਨ ਵੇਚਦਾ ਨਹੀਂ ਹਾਂ, ਜਾਂ ਮੈਨੂੰ ਪੈਸੇ ਦੇ ਚਲੋ, ਜਿੱਥੇ ਮੇਰਾ ਜੀ ਕਰਦਾ ਮੈਂ ਉੱਥੇ ਦੇਣ ਨੇ, ਨਹੀਂ ਮੈਂ ਜ਼ਮੀਨ ਤੁਹਾਡੀ ਗਹਿਣੇ ਕਰ ਦੂੰ। ਅਤੇ ਉਹ ਉਦੋਂ ਜਵਾਨਾ ਹੁੰਦਾ ਸੀ ਕਿਤੇ 10,000 ਦਾ, 20,000 ਦਾ, 25,000 ਦਾ, ਉਹਨਾਂ ਨੇ ਮਤਲਬ ਕਿਤੇ ਨਾ ਕਿਤੇ ਰੋਜ਼ ਹੀ ਜਾਣਾ ਹੁੰਦਾ ਸੀਗਾ, ਇੱਕ ਦਿਨ 'ਚ ਇੱਕ ਫੰਕਸ਼ਨ 'ਤੇ ਜਾਂਦੇ ਸੀ, ਜਿੰਨੇ ਪੈਸੇ ਦੇਣੇ ਨੇ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਣੇ। ਕਈ ਵਾਰੀ ਤਾਂ ਉਹ ਬੈਂਕ 'ਚੋਂ ਲੋਨ ਲੈ ਕੇ ਪੈਸੇ ਦਿਆਉਂਦੇ ਸੀ। ਅਤੇ ਉਹ ਮੈਨੂੰ ਕਹਿਣ ਲੱਗਿਆ ਵੀ ਗੱਲ ਇਹ ਹੈ ਵੀ ਹੁਣ ਜਵਾਨਾ ਬਦਲ ਗਿਆ, ਮਹਿੰਗਾਈ ਹੋ ਗਈ, ਤੂੰ ਪੈਸੇ ਵਧਾ ਲਾ, ਬਾਪੂ ਜੀ ਵਾਲਾ ਕੰਮ ਸ਼ੁਰੂ ਕਰ ਲਾ, ਵੀ ਆਪਾਂ ਸਿਆਸਤ 'ਚ ਨਹੀਂ ਆਉਣਾ। ਮੈਂ ਵੀ ਐਗਰੀ ਕਰਕੇ ਵੀ ਠੀਕ ਹੈ, ਮੇਰਾ ਮਨ ਬਿਲਕੁਲ ਹੈ ਨਹੀਂ ਸੀ ਸਿਆਸਤ ਦੇ ਵਿੱਚ। ਉਹ ਤੋਂ ਬਾਅਦ ਉਹਨਾਂ ਨੇ ਕੈਪਟਨ ਕਮਲਜੀਤ ਹੁੰਦੇ ਸੀ ਆਪਣੇ ਫਾਈਨੈਂਸ ਮਿਨਿਸਟਰ, ਉਹਨਾਂ ਨੇ ਮੇਰੇ ਪਿੱਛੇ ਲਾਤਾ। ਆਪਣੇ ਇਹ ਹੁੰਦੇ ਸੀਗੇ ਸਾਹ ਅਜੈਬ ਸਿੰਘ ਮਖੇਲ ਹੁੰਦੇ ਸੀਗੇ, ਸਾਡੇ ਉਹ ਵੀ ਮੰਤਰੀ ਸੀਗੇ, ਪੰਜਲ ਸਾਹਿਬ ਸਾਡੇ ਐਜੀਪੀਸੀ ਦੇ ਮੈਂਬਰ ਸੀਗੇ, ਹਾਲਾਂਕਿ ਬਾਅਦ 'ਚ ਮੇਰਾ ਵਿਰੋਧ ਵੀ ਕਰਦੇ ਰਹੇ ਅਸੈਂਬਲੀ ਵਕਤ, ਤਾਂ ਪਰ ਪਾਰਲੀਮੈਂਟ ਵਕਤ ਮੇਰੀ ਬਹੁਤ ਮਦਦ ਕਰੀ ਉਹਨਾਂ ਨੇ, ਉਹਨਾਂ ਨੇ ਉਹ ਕਰਨਾ ਸ਼ੁਰੂ ਕਰਤਾ। ਪਰ ਮੇਰੇ ਨਾਲ ਕਦੇ ਮੈਂ ਅੱਜ ਕੱਲ੍ਹ ਤਾਂ ਆਇਆ ਹੀ ਨਹੀਂ ਵੀ ਆਪਾਂ ਇਲੈਕਸ਼ਨ ਲੜਨੀ। ਮੈਨੂੰ ਨਹੀਂ ਪਤਾ ਅੱਜ ਤੱਕ ਕਿ ਕੈਪਟਨ ਕਮਲਜੀਤ ਕਦੋਂ ਇੱਥੇ ਸਾਡੇ ਘਰ ਆਏ, ਘਰ ਆ ਕੇ ਚਾਹ ਚੂਹ ਪੀਤੀ, ਮੈਨੂੰ ਕਾਰ 'ਚ ਬਿਠਾਇਆ, DC ਆਫਿਸ ਲੈ ਗਏ, ਜਾ ਕੇ ਮੇਰੇ ਕਾਗਜ਼ ਭਰ ਕੇ ਲੈ ਗਿਆ ਜੀ, ਮੇਰਾ ਨਾਮ ਬਲਤਾ ਉਹਨਾਂ ਨੇ ਸੁਰਜੀਤ ਧਾਲੀਵਾਲ ਤੋਂ ਸੁਰਜੀਤ ਰੱਖੜਾ ਕਰਤਾ, ਮੇਰਾ ਕਾਗਜ਼ ਭਰਤੇ। ਅੱਛਾ। ਅਤੇ ਮੈਨੂੰ ਇਲੈਕਸ਼ਨ 'ਚ ਤੋਰ ਲਿਆ, ਅਤੇ ਮੈਨੂੰ ਉਹਨਾਂ ਨੇ ਕਹਿਣਾ ਵੀ ਤੂੰ ਬੋਲ, ਮੈਂ ਕਹਿਣਾ ਵੀ ਮੈਂ ਨਹੀਂ ਬੋਲਣਾ, ਤੁਸੀਂ ਬੋਲੋ। ਉਹ ਹੱਸਣ ਲੱਗ ਜਾਂਦਾ ਸੀ, ਕਹਿੰਦੇ ਤੇਰਾ ਤਾਂ ਵਿਆਹ ਰੱਖਿਆ ਹੋਇਆ, ਤੂੰ ਕਿਵੇਂ ਨਹੀਂ ਬੋਲਦਾ। ਇਹਦਾ ਮੇਨ ਟਾਈਮ ਇਹ ਟੌੜਾ ਸਾਹਿਬ ਅਮਰੀਕਾ ਚਲੇ ਗਏ, ਉਹ ਸਾਡਾ ਜਹਾਜ਼ ਲੈ ਕੇ ਟਰਾਂਟੋ ਆ ਗਏ, ਟਰਾਂਟੋ ਤੋਂ ਵੈਨਕੂਵਰ ਚਲੇ ਗਏ, ਵੈਨਕੂਵਰ ਤੋਂ ਕੈਲੀਫੋਰਨੀਆ ਚਲੇ ਗਏ। ਅਖਬਾਰਾਂ ਦੇ ਵਿੱਚ ਫਰੰਟ ਪੇਜ 'ਤੇ ਬੜਾ ਵੱਡੀ ਉਹ ਆਈ ਕਿ ਵੀ ਦੁੱਖ ਦੇਖੋ ਜੀ, ਟੌੜਾ ਸਾਹਿਬ ਉੱਥੇ ਵੱਗ ਗਏ, ਉੱਥੋਂ ਟੌੜਾ ਸਾਹਿਬ ਆਉਣਗੇ, ਸੁਰਜੀਤ ਰੱਖਣ ਨੂੰ ਆ ਕੇ ਬਿਠਾ ਦੇਣਗੇ। ਚਲੋ, ਬੈਠਣਾ ਬੁੱਠਣ ਦਾ ਕੀ ਸੀ, ਫਿਰ ਗੱਲ ਚੱਲਦੀ ਸੀ। ਟੌੜਾ ਸਾਹਿਬ ਅਸਲ 'ਚ ਚਾਹੁੰਦੇ ਸੀ ਵੀ ਮੈਂ ਇਲੈਕਸ਼ਨ ਲੜਾਂ, ਮੈਨੂੰ ਉਹਨਾਂ ਨੇ ਕਿਹਾ ਵੀ ਤਾਂ ਇਲੈਕਸ਼ਨ ਲੜਨੀ ਹੈ। ਉਹ ਕਾਰਨ ਕੀ ਸੀ ਕਿ ਮੈਂ ਉਹਨਾਂ ਦੇ ਬਹੁਤਾ ਕੁਛ ਬੋਲ ਨਹੀਂ ਸਕਦਾ, ਨਾ ਮੈਨੂੰ ਬੋਲਣਾ ਆਉਂਦਾ ਸੀਗਾ। ਮੈਂ ਤਾਂ, ਮੇਰਾ ਖਿਆਲ ਹੈ ਵੀ 2 ਮਿੰਟ ਮਸਾਂ ਬੋਲਦਾ ਸੀ ਕਰਕੇ, ਉਹ ਵੀ ਲਿਖਤਾਂ ਕੰਮ ਦੀਆਂ ਹੁੰਦੀਆਂ ਸੀ। ਅਤੇ ਚਿੰਦੂਮਾਲਾ ਸਾਹਿਬ ਉਦੋਂ ਪੂਰਾ ਬੋਲਦੇ ਸੀ, ਉਹਦਾ 40-40 ਮਿੰਟ ਪੜਦਾ ਮਿੰਟ ਬੋਲਦੇ ਸੀ ਕਿ ਸੁਰਜੀਤ ਰੱਖਣ ਨਿਆ ਕਰਤਾ ਜੀ, ਇਹ ਕਰਤਾ, ਰਾਣੀ ਨਿਆ ਕਰਤਾ। ਰਾਣੀ ਨੂੰ ਨਹੀਂ ਸੀ ਬੋਲਣਾ ਆਉਂਦਾ, ਇੱਕ ਰਾਣੀ ਨੇ ਇਲੈਕਸ਼ਨ ਲੜੀ ਸੀ ਪਾਰਲੀਮੈਂਟ ਦੀ, ਚਿੰਦੂਮਾਲਾ ਸਾਹਿਬ ਲੜੀ ਸੀ, ਮੈਂ ਲੜੀ। ਬਾਲ ਸਾਹਿਬ ਨੇ ਬੁਲਾ ਕੇ ਮੈਨੂੰ ਕਿਹਾ, ਮੈਨੂੰ ਕਹਿੰਦੇ ਕਾਕਾ ਜੇ ਆਪਾਂ ਨੂੰ 20-30 ਹਜ਼ਾਰ ਵੋਟ ਚਿੰਦੂਮਾਲਾ ਸਾਹਿਬ ਨਾਲ ਘੱਟ ਪੈ ਗਈ ਤਾਂ ਆਪਣੀ ਜਿੱਤੇ ਹੋ ਹਾਰ ਹੋ, ਕਿਉਂ ਹਾਰ ਨਹੀਂ ਹੋਣੀ, ਕਿਉਂਕਿ ਮੈਂ ਕਦੇ ਪਟਿਆਲੇ 'ਚ ਕੰਮ ਹੀ ਨਹੀਂ ਕੀਤਾ ਕੋਈ। ਇੱਥੇ ਤਾਂ ਟੌੜਾ ਸਾਹਿਬ ਹੀ ਕਰਦੇ ਰਹੇ, ਸਾਰੇ MLA ਉਹਨਾਂ ਦੇ ਨਾਲ ਨੇ, ਸਾਰੇ ਸਰਪੰਚ ਪੰਚ ਸਾਰੇ, ਸਾਰਾ ਕੁਛ ਅਮਲਾ ਫੈਲਾ ਉਹਨਾਂ ਦੇ ਨਾਲ ਹੈ। ਮੈਂ ਬਾਲ ਸਾਹਿਬ ਹੁਣ ਜਦੋਂ ਕੋਈ ਸਿਰ ਦੇ ਲਿਆ, ਹੁਣ 2 ਮੂਲੇ ਘੱਟ ਲੱਗ ਜਾਣ, ਹੁਣ 20,000 'ਤੇ ਹਾਰ ਜੇ, 30,000 'ਤੇ ਹਾਰ ਜੇ, 40,000 'ਤੇ ਹਾਰ ਜੇ, ਜਿੰਨਾ ਮਰਜ਼ੀ ਹਾਰ ਜੀ, ਚਲੋ ਹੁਣ ਤਾਂ ਚੱਲ ਹੀ ਰਿਹਾ। ਚਲੋ, ਸਾਡੀ ਇਲੈਕਸ਼ਨ ਤਕਰੀਬਨ ਮੇਰਾ ਖਿਆਲ 40-45 ਦਿਨ ਇਲੈਕਸ਼ਨ ਚੱਲੀ, ਬੜੀ ਲੰਬੀ ਇਲੈਕਸ਼ਨ ਚੱਲੀ, ਮਈ ਦਾ ਮਹੀਨਾ ਸੀਗਾ, ਅਤੇ ਕਾਫੀ ਮਤਲਬ ਉਹ ਦੇਖਿਆ ਜਿਹਦੇ ਰਿਜ਼ਲਟ ਆਇਆ, ਅਤੇ ਸਾਨੂੰ ਵੋਟ ਵੋਟ ਪੈ ਗਈ। ਮੇਰਾ ਖਿਆਲ ਹੈ ਵੀ 2,40,000 ਪਈ ਸੀ ਮੇਰਾ ਖਿਆਲ ਹੈ, ਅਤੇ ਮਹਾਰਾਣੀ ਨੂੰ 3,20,000 ਵੋਟ ਪਈ ਸੀ, ਚੰਦੂਵਾਲਾ ਸਾਹਿਬ ਨੂੰ 90,000 ਵੋਟ ਪਈ ਸੀ। ਅਤੇ ਮੇਰੇ ਬਾਲ ਸਾਹਿਬ ਮੈਨੂੰ ਕਹਿੰਦੇ ਕਾਕਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਆਪਾਂ ਫਿਰ ਥੋੜ੍ਹੀ ਹੋਰ ਮਿਹਨਤ ਕਰਦੇ ਆਪਾਂ ਜਿੱਤ ਸਕਦੇ ਸੀ। ਮੈਂ ਸੋਚਿਆ ਸੀ ਵੀ ਐਂ ਵੀ ਹੋ ਸਕਦਾ, ਮੈਂ ਚਲੋ ਜਿਹਾ ਹੋ ਸਕਦਾ। ਹੁਣ ਕਹਿੰਦੇ ਕਾਕਾ ਜਿਹੜੀ ਚੇਅਰਮੈਨ ਤੂੰ ਕਹਿੰਦਾ ਤੈਨੂੰ ਉਹੀ ਦੇ ਦਾਂਗੇ, ਮੈਂ ਚੇਅਰਮੈਨ ਹੀ ਕੋਈ ਲੈਣੀ ਹੈ, ਅਸੀਂ ਇਲੈਕਸ਼ਨ ਲੜ ਲਈ ਤਾਂ ਬਹੁਤ ਹੈ, ਇਸ ਤੋਂ ਬਾਅਦ ਸਾਡਾ ਮਨ ਇਲੈਕਸ਼ਨ ਲੜਦਾ ਹੈ ਨਹੀਂ। ਕਾਕਾ ਐਂ ਨਹੀਂ ਹੁੰਦਾ, ਫਿਰ ਕੁਦਰਤੀ ਬਦਲ ਮਿਲ ਆ ਗਿਆ, ਦਰਸ਼ਨ ਆ ਗਿਆ, ਇੱਥੇ ਦੂਜਾ ਵੀ ਆ ਗਿਆ। ਅਸੀਂ ਬਾਲ ਸਾਹਿਬ ਨੂੰ ਟੈਲੀਫੋਨ ਕੀਤਾ ਵੀ ਬਾਲ ਸਾਹਿਬ ਤੁਹਾਨੂੰ ਮਿਲਣਾ ਹੈ, ਉਹ ਕਹਿੰਦੇ ਕਾਕਾ ਕੱਲ੍ਹ ਮੈਂ ਨਾਭੇ ਆਉਣਾ, ਇੱਥੇ ਗੈਸ ਫੈਕਟਰੀ ਦਾ ਉਦਘਾਟਨ ਸੀਗਾ, ਤੁਸੀਂ ਉੱਥੇ ਆ ਜਾਓ ਜਿੱਥੇ ਮੈਂ ਹੈਲੀਕਾਪਟਰ ਤੋਂ ਉਤਰੂੰਗਾ, ਆਪਾਂ ਉੱਥੇ ਗੱਲ ਕਰ ਲਵਾਂਗੇ। ਅਸੀਂ ਚਲੇ ਗਏ, ਸਾਰੇ ਕਰਤਾਰ 'ਤੇ ਸਾਨੂੰ ਬਿਠਾ ਲਿਆ, ਬਾਲ ਸਾਹਿਬ ਹੱਸਣ ਲਾਏ, ਕਹਿੰਦੇ ਕਾਕਾ ਮੈਂ ਜੋਸ਼ੀ ਹਾਂ। ਮਹਾਂ ਜੀ ਦੱਸੋ ਵੀ ਬਾਲ ਸਾਹਿਬ ਕੀ ਜੋਸ਼ ਕੀ ਕਹਿੰਦਾ, ਕਹਿੰਦੇ ਤੁਸੀਂ ਹੁਣ ਇਹ ਗੱਲ ਕਹਿਣ ਆਏ ਹੋ ਕਿ ਵੀ ਮੈਂ ਗਾਹਾਂ ਇਲੈਕਸ਼ਨ ਕੋਈ ਲੜਨੀ ਨਹੀਂ, ਪਾਰਲੀਮੈਂਟ ਦੀ ਲੜ ਲਈ, ਕਾਕਾ ਤੁਸੀਂ ਪਹਿਲੀ ਇਲੈਕਸ਼ਨ ਲੜੀ ਸੀ, ਤੁਸੀਂ ਹਾਰ ਗਏ, ਤੋਂ ਮਨ 'ਤੇ ਬੋਝ ਹੁੰਦਾ, ਤੁਸੀਂ ਐਂ ਕਰਿਓ
ਵੀ ਤੁਸੀਂ ਲੰਬੀ ਤੋਂ ਕਾਗਜ਼ ਭਰਿਆ ਮੈਂ ਕਦੇ ਲੰਬੀ ਤੋਂ ਹਾਰੇ ਮੈਂ ਜਿਤਾ ਕੇ ਭੇਜ ਦੂੰਗਾ। ਅੱਛਾ, ਅਸੀਂ ਚੁੱਪ ਕਰਕੇ ਕਹਿ ਜੀ ਨਹੀਂ ਜੀ ਫਿਰ ਜੇ ਲੜਾਂਗੇ ਫਿਰ ਤਾਂ ਅਸੀਂ ਆਪਣੀ ਹੋਮ ਕੰਟਰੀ 'ਚ ਲੜਾਂਗੇ, ਸਮਾਣਾ ਮੇਰੀ ਹੋਮ ਕੰਟਰੀ ਦੀ। ਚਲੋ ਅਸੀਂ ਇੱਥੋਂ ਇਲੈਕਸ਼ਨ ਲੜੀ 2002 'ਚ, 2002 ਦੇ ਵਿੱਚ ਅਸੀਂ ਇਲੈਕਸ਼ਨ ਜਿੱਤ ਵੀ ਗਏ। ਸੋ ਇਸ ਤਰ੍ਹਾਂ ਉਹਨਾਂ ਨੇ ਮੈਨੂੰ ਲੈ ਕੇ ਆਏ ਸੀਗੇ। ਮਤਲਬ ਅੱਜ ਉਹੀ ਹੈ, ਸੁਖਬੀਰ ਬਾਦਲ ਕੱਢ ਰਿਹਾ, ਖੁਸ਼ੀ ਦੀ ਗੱਲ ਹੈ। ਅੱਜ ਆ ਰਿਹਾ ਕਿ ਤੁਸੀਂ ਕਹਿ ਰਹੇ ਹੋ ਕਿ ਪ੍ਰਕਾਸ਼ ਸਿੰਘ ਬਾਦਲ ਤੁਹਾਨੂੰ ਸਿਆਸਤ ਦੇ ਵਿੱਚ ਲੈ ਕੇ ਆਏ, ਉਸ ਤੋਂ ਅਗਲੇ ਪ੍ਰਧਾਨ ਉਹਨਾਂ ਦੇ ਬੇਟੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਅਕਾਲੀ ਦਲ ਦੇ ਵਿੱਚੋਂ ਕੱਢ ਰਹੇ ਹੈਗੇ। ਮੈਂ ਉਹੀ ਗੱਲ ਕਰਦਾ, ਇਹ ਤਾਂ ਐਕਸਪੈਕਟੇਸ਼ਨ ਤਾਂ ਪਹਿਲੀਆਂ ਸੀਗੀਆਂ ਜਦੋਂ ਅਸੀਂ ਇਹ ਸਟੈਪ ਚੁੱਕਿਆ ਹੈ। ਸਾਡੇ ਮਨ 'ਤੇ ਮਨ ਦਾ ਇਹਨਾਂ ਦੱਸਦਾ, ਕੋਈ ਇਹ ਨਹੀਂ MLA ਬਣਦਾ ਜਾਂ ਮੰਤਰੀ ਬਣਦਾ ਜਾਂ ਕੁਛ ਬਣਦਾ, ਕੋਈ ਸਾਡਾ ਇੱਕੋ ਸੀ ਕਿ ਅਸੀਂ ਬਹੁਤ ਵਾਰੀ ਕਿਹਾ ਸੀ ਕਿ ਵੀ ਆਪਾਂ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਜਾ ਕੇ ਆਈ, ਮਾਫ਼ੀ ਉੱਥੇ ਮੰਗ ਲਈ ਆਪਾਂ, ਜਿਹੜਾ ਉਹਨਾਂ ਪਰ ਕਰਦੇ ਹਾਂ ਇਹ ਗੱਲ ਆ ਕਿ ਆਪਾਂ ਤਾਂ ਆਪਣੇ ਲਈ ਉਹ ਤੋਂ ਬੜੀ ਗੱਲ ਕਿਹੜੀ ਹੈ, ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਆਪਣੇ ਲਈ ਇਹ ਤੋਂ ਵੱਡੀ ਗੱਲ ਕੋਈ ਨਹੀਂ, ਅਤੇ ਆਪਾਂ ਉੱਥੇ ਜਾ ਕੇ ਆਈਏ, ਉੱਥੇ ਆਪਾਂ ਉਹ ਇਸ ਗੱਲ 'ਤੇ ਮੰਨੇ ਨਹੀਂ। ਸਾਡੇ ਸਾਥੀ ਨਹੀਂ ਸੀ ਮੰਨਦੇ ਕਿ ਆਪਾਂ ਕਿਹੜਾ ਬੇਅਦਬੀ ਕਰਵਾਈਏ ਜੀ, ਆਪਾਂ ਉਹ ਕੀਤਾ, ਅਸੀਂ ਕਿਹਾ ਜੀ ਕੁਛ ਕਰਿਆ ਚਾਹੇ ਨਹੀਂ ਕਰਿਆ, ਲੋਕਾਂ ਨੇ ਆਪਣੇ ਸਟੈਂਪ ਲਾ ਤੇ। ਪਰ ਕੱਲ੍ਹ ਹੁਣ ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕੱਲ੍ਹ ਅਕਾਲੀ ਦਲ ਦਾ ਦੂਜਾ ਧੜਾ ਜਿਹੜਾ ਤੁਹਾਡਾ ਉਹ ਪ੍ਰੈਸ ਕਾਨਫਰੰਸ ਕਰ ਰਿਹਾ, ਉਹ ਕਹਿੰਦੇ ਕਿ ਜਦੋਂ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮੁਆਫ਼ੀ ਮੰਗੀ, ਸਾਰਿਆਂ ਨੇ ਕਿਹਾ ਕਿ ਬਹੁਤ ਵਧੀਆ ਗੱਲ ਹੋ ਗਈ ਜੀ, ਕਹਿੰਦੇ ਢੀਂਡਸਾ ਸਾਹਿਬ ਨੇ ਵੀ ਕਿਹਾ ਵੀ ਬਹੁਤ ਵਧੀਆ ਗੱਲ ਹੋ ਗਈ, ਮੁਆਫ਼ੀ ਮੰਗ ਲਈ, ਅਸੀਂ ਤਾਂ ਵਾਪਸੀ ਜਿਹੜੀ ਆ ਕਰ ਲਈ ਹੈ, ਹੁਣ ਕਹਿੰਦੇ ਦੁਬਾਰਾ ਫਿਰ ਉਹੀ ਮੁੱਦਾ ਚੱਕ ਲਿਆ। ਕੀ ਕਹਿ ਸਕਦੇ ਹੋ ਤੁਸੀਂ ਜਦੋਂ ਤੁਸੀਂ ਵਿਦਨ ਪਾਰਟੀ ਹੋ, ਪਾਰਟੀ ਦੇ ਵਿੱਚੋਂ ਬਾਹਰ ਤੁਹਾਨੂੰ ਇਹੀ ਗੱਲਾਂ ਕਹਿਣੀਆਂ ਪੈਣੀਆਂ। ਅਸੀਂ ਬਾਹਰ ਜਾ ਕੇ ਥੋੜ੍ਹਾ ਕਹਿੰਦੇ ਸੀ ਵੀ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਹੈ ਕਿ ਵੀ ਤੁਸੀਂ ਪ੍ਰਧਾਨਗੀ ਛੱਡ ਦਿਓ, ਤੁਸੀਂ ਕਿਸੇ ਹੋਰ ਨੂੰ ਬਣਾ ਦਿਓ, ਤੁਸੀਂ 5 ਬੰਦੇ ਬਣਾ ਦਿਓ, ਟੈਂਪਰੇਰੀ ਛੱਡ ਦਿਓ, ਇਹ ਅਸੀਂ ਸਾਡੀਆਂ ਗੱਲਾਂ ਸਾਰੀਆਂ ਹੋਈਆਂ ਨੇ। ਇਕੱਲੇ ਇਕੱਲੇ ਨੂੰ ਬੁਲਾ ਕੇ ਪੁੱਛਿਆ ਉਹਨਾਂ ਨੇ, ਸਾਰਿਆਂ ਨੂੰ ਕਿਹਾ ਫਿਰ ਤੁਸੀਂ ਤਾਂ ਕਮੇਟੀ ਬਣਾਈ, ਉਹ 100 ਦੀ 100 ਕੰਸਟੀਚੁਐਂਸੀ ਦੇ ਵਿੱਚ ਲੋਕਾਂ ਨੇ ਕਿਹਾ। ਅੱਛਾ, ਕਿ ਪ੍ਰਧਾਨ ਚਲੋ, ਦੇਖੋ ਇਹਦਾ ਥੋੜ੍ਹਾ ਜਿਹਾ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਲੋਕਾਂ ਨੇ ਪਬਲਿਕਲੀ ਕਿਹਾ। ਬਿਲਕੁਲ, ਇਹ ਤਾਂ ਮੈਂ ਧੰਨਵਾਦ ਕਰਦਾ ਚੁਣਦਾ ਕਮੇਟੀ ਦਾ, ਉਹਨਾਂ ਨੇ ਗੱਲ ਨਹੀਂ ਕੋਈ ਬਾਹਰ ਕੱਢੀ। ਦੇਖੋ ਇਸ ਗੱਲ ਦਾ ਬਹੁਤ ਘੱਟ ਚਾਂਸ ਹੁੰਦੇ, ਨਹੀਂ ਤਾਂ ਅਸੀਂ ਕੋਰ ਕਮੇਟੀ ਮੀਟਿੰਗ ਵੀ ਕਰਦੇ ਹਾਂ, ਉਹ ਗੱਲਾਂ ਥੋੜ੍ਹੀਆਂ ਬਾਹਰ ਆ ਜਾਂਦੀਆਂ ਨੇ, ਪਰ ਉਹਨਾਂ ਨੇ ਕੋਈ ਗੱਲ ਬਾਹਰ ਨਹੀਂ ਕੱਢੀ। ਔਰ ਸਾਰੀ ਉਹਨਾਂ ਨੇ ਵੀ ਇੱਥੇ ਮੇਰੇ ਕੋਲ ਵੀ ਇੱਥੇ ਹੀ ਬੈਠੇ ਸੀਗੇ ਅਸੀਂ ਜਦੋਂ ਹੋਈ, ਲੋਕਾਂ ਨੇ ਗੱਲ ਕਹੀ ਛੜਿਆ, ਅਤੇ ਕਈਆਂ ਨੂੰ ਤਸਵੀਰ ਨੇ ਕਿਹਾ ਯਾਰ ਉੱਥੇ ਮੈਨੂੰ ਪਤਾ ਲੱਗੇ ਫਲਾਣਾ ਬੰਦਾ ਇਹ ਬੋਲ ਗਿਆ, ਉਹਨੂੰ ਪਾਰਟੀ 'ਚ ਕੱਢ ਦਿਓ। ਅੱਛਾ, ਉਦੋਂ ਦੀ ਗੱਲ ਕਮੇਟੀ ਮੌਕੇ। ਹਾਂਜੀ, ਚਲੋ ਜਿੰਨਾ ਚਿਰ ਅਸੀਂ ਪਾਰਟੀ ਦੇ ਵਿੱਚ ਸੀਗੇ, ਜੇ ਅਸੀਂ ਬਾਹਰ ਜਾ ਕੇ ਗੱਲ ਕਰਦੇ ਸੀ, ਅੱਜ ਅਸੀਂ ਕਿਉਂ ਗਏ ਹਾਂ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ, ਸਾਡਾ ਜਾਣ ਦਾ ਮੇਨ ਮਕਸਦ ਇਹੀ ਸੀ ਕਿ ਅਸੀਂ ਉਦੋਂ ਚੁੱਪ ਰਹੇ ਹਾਂ, ਜੇ ਉਦੋਂ ਹੀ ਅਸੀਂ ਬਾਹਰ ਆ ਕੇ ਗੱਲਾਂ ਕਰਨ ਲੱਗੇ ਤਾਂ ਫਿਰ ਸਾਨੂੰ ਜਾਣ ਦੀ ਲੋੜ ਹੀ ਨਹੀਂ ਸੀ। ਉੱਥੇ ਅਸੀਂ ਇਸੇ ਗੱਲ ਦੀ ਮਾਫ਼ੀ ਮੰਗਦੇ ਹਾਂ ਕਿ ਅਸੀਂ ਉਦੋਂ ਚੁੱਪ ਰਹੇ ਹਾਂ। ਸਰ ਸੁਖਬੀਰ ਸਿੰਘ ਬਾਦਲ ਸਾਡੇ ਹੋਮ ਮਿਨਿਸਟਰ ਸੀਗੇ, ਚਾਹੇ ਤਾਂ ਆਲਮ ਸਾਹਿਬ ਨੂੰ ਟਿਕਟ ਦਿੱਤੀ, ਚਾਹੇ ਸੈਣੀ ਸਾਹਿਬ ਨੂੰ DGP ਲਾਇਆ, ਚਾਹੇ ਮਾਫ਼ੀ ਦੀ ਗੱਲ ਲਾ ਲਈਏ, ਚਾਹੇ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ ਗੱਲ ਲਾ ਲਈਏ, ਚਾਹੇ ਅੰਗ ਪਾੜ ਕੇ ਸਿੱਟਣ ਵਾਲੀ ਗੱਲ ਹੈ, ਦੇਖੋ ਗੱਲਾਂ ਕਹਿਣੀਆਂ ਵੀ ਬਹੁਤ ਔਖੀਆਂ ਨੇ। ਉਸ ਸਮੇਂ ਵੀ ਤੁਸੀਂ ਕਹਿੰਦੇ ਰਹੇ ਹੋ ਇਹ ਗੱਲਾਂ, ਨਹੀਂ ਗੱਲਾਂ ਤਾਂ ਆਮ ਹੀ ਸੀਗੀਆਂ, ਅਸੀਂ ਕਹਿੰਦੇ ਰਹੇ ਵੀ ਲੋਕਾਂ ਨੇ ਤਾਂ ਪ੍ਰਸੈਪਸ਼ਨ ਬਣਾ ਲਈ ਨਾ, ਲੋਕਾਂ ਨੇ ਤਾਂ ਸਾਨੂੰ ਨਹੀਂ ਬਖਸ਼ਣਾ ਹੈ, ਲੋਕਾਂ ਨੇ ਤਾਂ ਫੈਸਲਾ ਕਰਤਾ, ਐਤਕੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ। ਅਸੀਂ ਦੇਖੋ ਕਈ ਗੱਲਾਂ ਹੁੰਦੀਆਂ ਨੇ ਵੀ ਜਦੋਂ ਅਸੀਂ ਪਾਰਟੀ ਤੋਂ ਬਾਹਰ ਹੁੰਦੇ ਹੋ ਜਾਂ ਵਿਰੋਧ ਕਰਦੇ ਹਾਂ, ਫਿਰ ਉਹ ਜਾਂ ਵਿਰੋਧ ਕਰਨਾ, ਹੁਣ ਇੰਨੇ ਕੁ ਸ਼ਰਮਾ ਸਾਡੇ ਵਿਰੋਧ ਗੱਲਾਂ ਕਰਕੇ ਗਏ। ਅਸੀਂ ਅੱਜ ਤੱਕ ਤਾਂ ਕਹਿੰਦੇ ਰਹੇ ਕਿ ਸ਼੍ਰੋਮਣੀ ਆਪਣੇ ਅਕਾਲੀ ਦਲ ਦੇ ਵਿੱਚ ਸ਼ਰਮੇ ਨੇ 30 ਸਾਲ ਲਾਤੇ, ਬੜਾ ਵਧੀਆ ਰੈਪੂਟੇਸ਼ਨ ਹੈ, ਵਧੀਆ ਹੋਇਆ, ਉਹਦੇ ਲਈ ਵੋਟਾਂ ਵੀ ਮੰਗਦੇ ਰਹੇ ਹਾਂ। ਅੱਜ ਮੈਂ ਕਹਾਂ ਵੀ ਬੜਾ ਮਾੜਾ ਸੀ ਉਹ, ਇਹ ਗੱਲਾਂ ਕੋਈ ਬਹੁਤੀਆਂ ਵਧੀਆ ਨਹੀਂ ਹਨ। ਉਹ ਕਹਿੰਦੇ ਕਿ ਸੁਰਜੀਤ ਸਿੰਘ ਰੱਖੜਾ ਨੇ ਐਨ ਕੇ ਸ਼ਰਮਾ ਦੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਮਦਦ ਨਹੀਂ ਕੀਤੀ। ਦੇਖੋ ਪਰ ਪਹਿਲਾਂ ਤਾਂ ਮੈਨੂੰ ਕਹਿੰਦਾ ਸੀ ਵੀ ਇੱਕ ਕੰਸਟੀਚੁਐਂਸੀ 5 ਕੰਸਟੀਚੁਐਂਸੀ ਸਾਹਮਣੀਆਂ ਨੇ, ਹਰ ਜਗ੍ਹਾ 'ਤੇ ਕਹਿੰਦਾ ਰਿਹਾ ਕਿ ਤੁਹਾਡੇ ਕਰਕੇ ਜਿੱਦੇ ਮੇਰੀ ਪੰਜਾਬ 'ਚੋਂ ਯਾਤਰਾ ਹੋਈ ਹੈ, ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਮੇਰੀ ਸੀ, 2300 ਟਰੈਕਟਰ ਸੀ, 15,000 ਬੰਦਾ ਸੀ, ਅੱਜ ਤੋਂ ਵੀਡੀਓ ਕਢਾ ਲਓ। ਅਤੇ ਉਹ ਕਹਿੰਦਾ ਰਿਹਾ ਵੀ ਆਪਣਾ ਇਲੈਕਸ਼ਨ ਜਿੱਤ ਕੇ, ਆ ਸ਼ਰਮਾ ਜੀ ਦੀ ਆਪਣੀ ਗੱਲ ਇਹ ਹੁੰਦੀ ਸੀਗੀ ਵੀ ਘੱਟੋ ਘੱਟ ਮੈਂ 70,000 ਵੋਟ ਜਿੱਤ ਕੇ ਆਊਂਗਾ,
ਉੱਥੇ ਮੈਨੂੰ ਲੱਖ ਵੋਟ ਪਊਗੀ ਅਤੇ ਦੂਜੇ ਨੂੰ 30,000 ਤੋਂ ਵੱਧ ਨਹੀਂ ਪੈਂਦੀ, 70,000 ਵੋਟ 'ਤੇ ਮੈਂ ਜਿੱਤ ਕੇ ਆਊਂਗਾ ਅਤੇ ਇਸ ਕਰਕੇ ਜੇ ਤੁਸੀਂ 70,000 ਸੀਗਾ ਤਾਂ 10-20,000 ਵੋਟ 'ਤੇ ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ, ਔਰ ਜੋਰ ਵੀ ਪੂਰਾ ਲਾਇਆ, ਇੱਕ ਬੰਦਾ ਕਹਿ ਦੇਵੇ, ਸੌਂਹ ਖਾ ਕੇ ਕਹਿ ਦੇਵੇ ਉਹ। ਦੇਖੋ ਅੱਜ ਉਹ ਕਹਿੰਦਾ ਸੀ ਕਿ ਰਖੜਾ ਸਾਹਿਬ ਗੁਰਦੁਆਰਾ ਸਾਹਿਬ ਆ ਜਾਣ, ਮੈਂ ਕਹਿੰਦਾ ਗਰੇਵਾਲ ਸਾਹਿਬ ਵੀ ਅਤੇ ਐਨ ਕੇ ਸ਼ਰਮਾ ਸਾਹਿਬ ਆ ਜਾਣ ਗੁਰਦੁਆਰਾ ਸਾਹਿਬ। ਉਹਨਾਂ ਨੇ ਕਿਹਾ ਕਿ ਇਹ ਫੰਡ ਦੇ ਕੇ ਆਏ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਅੱਛਾ ਕਿ ਇਹ ਬੀਜੇਪੀ ਵਾਲ ਜਿਹੜੇ ਉਹ ਸੀਗੇ ਆਪਣਾ ਸਮੁੰਦਰੀ ਸਾਹਿਬ ਅੰਮ੍ਰਿਤਸਰ ਤੋਂ ਇਲੈਕਸ਼ਨ ਲੜੀ ਹੈ, ਉਹਨਾਂ ਨੂੰ ਫੰਡ ਦੇ ਕੇ ਆਏ ਨੇ। ਅੱਛਾ ਜੇ ਮੈਂ ਕਹਿੰਦਾ ਇਹ 1 ਰੁਪਈਆ ਸਾਬਤ ਕਰ ਦੇਣ ਅਤੇ ਮੈਂ ਸਾਰੀ ਜ਼ਿੰਦਗੀ ਦਾ ਸ਼ਹਿਰ ਛੱਡ ਦੂੰ, ਆਹ ਸੌਂਹ ਖਾ ਲੈਣ ਜਿੱਥੇ ਮਰਜ਼ੀ, 1 ਰੁਪਈਆ ਵੀ ਸਾਬਤ ਕਰ ਦੇਣ। ਹਾਂ ਜੇ ਉਹ ਕਿਤੇ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਇਲੈਕਸ਼ਨ ਲੜਦੇ, ਜਿੱਡਾ ਬੜਾ ਨਾਂ ਸੀ, ਸਮੁੰਦਰੀ ਨਾਂ ਕੋਈ ਛੋਟਾ ਨਾਂ ਨਹੀਂ ਹੈ, ਤੁਸੀਂ ਦੇਖੋ ਉਹਨਾਂ ਦੀ ਕੁਰਬਾਨੀ ਕਿੱਡੀ ਬੜੀ ਹੈ, ਉਹਨਾਂ ਦਾ ਨਾਂ ਵੀ ਬਹੁਤ ਵੱਡਾ ਸੀ, ਘੱਟੋ ਘੱਟ ਮੈਂ ਉਹਨਾਂ ਨੂੰ ਜੇ 1 ਕਰੋੜ ਰੁਪਇਆ ਦੇ ਕੇ ਆਉਣਾ ਸੀਗਾ। ਅੱਛਾ ਵੀ ਸ਼ਰਦ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਲੜਦੇ, ਮੇਰੇ ਮਨ 'ਚ ਸੀਗਾ ਇਹ ਗੱਲ। ਦੇਖੋ ਸਾਡੀ ਮਿੱਤਰਤਾ ਵੀ ਰਹੀ ਹੈ, ਅੰਬੈਸਡਰ ਰਿਹਾ ਅਮਰੀਕਾ ਦਾ, ਜਦੋਂ ਬ੍ਰਦਰ ਨੂੰ ਮੈਨੂੰ ਏਅਰਪੋਰਟ ਤੋਂ ਵਾਪਸ ਮੋੜਿਆ ਅਤੇ ਉਦੋਂ ਰਾਤ ਨੂੰ ਸੀ ਉਹਦੇ ਨਾਲ ਵੀ ਗੱਲ ਕਰਦੇ ਰਹੇ ਵੀ ਇਹ ਕੀ ਗੱਲ ਹੈ, ਸਾਨੂੰ ਤਾਂ ਗੱਲ ਦਾ ਪਤਾ ਨਹੀਂ ਹੈ ਕੀ ਗੱਲ ਹੈ ਕੀ ਨਹੀਂ ਹੈ, ਪਰ ਉਹਨਾਂ ਦੀ ਇੱਕੋ ਗੱਲ ਹੁੰਦੀ ਸੀ ਵੀ ਜਾਂ ਤਾਂ ਉੱਥੇ ਲੰਗਰ ਬੰਦ ਕਰ ਲਿਓ ਅਤੇ ਜਾਂ ਤੁਸੀਂ ਕਿਸਾਨ ਯੂਨੀਅਨ ਨਾਲ ਸਮਝੌਤਾ ਕਰ ਲਓ ਜਾਂ ਵਾਪਸ ਚਲੇ ਜਾਓ। ਹੁਣ ਸਾਡੇ ਕੋਲ ਕੀ ਚੋਇਸ, ਸਰਕਾਰ ਦੀ ਇਹ ਗੱਲ ਸੀ, ਕੇਂਦਰ ਸਰਕਾਰ ਦੀ ਇਹ ਗੱਲ ਹੁੰਦੀ ਸੀ, ਇਹ ਉਦੋਂ ਦੀ ਗੱਲ ਹੈ ਜਦੋਂ ਕਿਸਾਨ ਅੰਦੋਲਨ ਲੱਗਿਆ ਹੋਇਆ ਉੱਥੇ ਲੱਗਿਆ ਸੀਗਾ, ਉੱਥੇ ਅਸੀਂ ਲੰਗਰ ਲਾਇਆ ਸੀ ਬਹੁਤ ਵੱਡਾ, ਸਾਡੇ ਲੰਗਰ ਦੇ ਵਿੱਚ 5,000 ਬੰਦੇ ਕਾਨਫਰੰਸ ਕਰ ਸਕਦੇ ਸੀ, 200 ਤਾਂ ਸਾਰਾ ਟੈਂਟ ਲੱਗਿਆ ਹੋਇਆ ਸੀ ਅਤੇ ਰਹਿਣ ਖਾਤਰ, ਹਸਪਤਾਲ ਸਾਡਾ ਖੁੱਲ੍ਹਿਆ ਹੋਇਆ ਸੀ, ਉੱਥੇ ਟਰਾਂਸਪੋਰਟ ਅਸੀਂ ਰੱਖੀ ਸੀ ਕਿਉਂਕਿ ਸਾਡਾ ਲੰਗਰ ਸਭ ਤੋਂ ਪਹਿਲਾਂ ਸੀਗਾ, ਜਾਣ ਖਾਤਰ ਲੱਗਦਾ ਸੀ, ਅਸੀਂ ਟਰਾਂਸਪੋਰਟ ਵੀ ਉੱਥੇ ਰੱਖੀ ਸੀਗੀ, ਸਭ ਤੋਂ ਵੱਡਾ ਸਾਡਾ ਸੀ ਅਤੇ ਪਰ ਸਾਡੇ 'ਚੋਂ ਤਿੰਨੇ ਭਾਈਆਂ 'ਚੋਂ ਕਦੇ ਉਹਦੀ ਸਟੇਜ 'ਤੇ ਵੀ ਨਹੀਂ ਗਿਆ ਕਿਸਾਨ ਯੂਨੀਅਨ ਦੇ ਵਿੱਚ, ਹਾਂ ਬਿਲਕੁਲ, ਕਦੇ ਕੋਈ ਬੋਲਿਆ ਵੀ ਹੈ ਨਹੀਂ, ਬਿਲਕੁਲ, ਪਰ ਸਾਡਾ ਮਕਸਦ ਇੱਕੋ ਹੀ ਸੀਗਾ ਕਿ ਵੀ ਉਹ ਹੈ ਅਤੇ ਫਿਰ ਉਹ ਕਹਿੰਦੇ ਲੰਗਰ ਬੰਦ ਕਰ ਲਓ, ਅਸੀਂ ਲੰਗਰ ਤਾਂ ਅਸੀਂ ਤਾਮਿਲਨਾਡੂ ਦੇ ਵਿੱਚ ਵੀ ਲਾਇਆ ਸੀਗਾ। ਅੱਛਾ ਤਾਮਿਲਨਾਡੂ ਦੇ ਵਿੱਚ ਵੀ ਜਦੋਂ ਸੁਨਾਮੀ ਆਈ ਹੈ ਅਸੀਂ ਪੂਰਾ 5 ਕਰੋੜ ਰੁਪਏ ਦਾ ਸਮਾਨ ਇੱਕ ਟ੍ਰੇਨ ਭਰ ਕੇ ਲੈ ਕੇ ਗਏ ਸੀ। ਨਹੀਂ ਖੈਰ ਇਹ ਤਾਂ ਤੁਹਾਡੇ ਪਰਿਵਾਰ ਬਾਰੇ ਲੋਕ ਸਾਰੇ ਜਾਣਦੇ ਆ, ਇਹ ਕਹਿ ਕੌਣ ਰਿਹਾ ਸੀ ਤੁਹਾਨੂੰ ਵੀ ਲੰਗਰ ਬੰਦ ਕਰ ਦਿਓ? ਜਦੋਂ ਏਅਰਪੋਰਟ 'ਤੇ ਆਇਆ ਉਹ ਜਿਹੜੇ ਅਫਸਰ ਸੀਗੇ ਉੱਥੇ, ਅੱਛਾ ਉਹ ਕਹਿੰਦੇ ਉਹ ਕਹਿੰਦੇ ਸੀ ਤਕਰੀਬਨ 4-5 ਘੰਟੇ ਲਗਾਤਾਰ ਚੱਲਦਾ ਰਿਹਾ, ਮੈਂ ਇੱਥੇ DGP ਸਾਹਿਬ ਨਾਲ ਗੱਲ ਕੀਤੀ, ਚੀਫ ਸੈਕਟਰੀ ਨਾਲ ਗੱਲ ਕੀਤੀ, ਮੈਂ ਧੰਨਵਾਦ ਕਰਦਾ ਉਹਨਾਂ ਦਾ, ਉਹ ਵੀ ਵਿਚਾਰੇ ਸਾਰੀ ਰਾਤ ਜਾਗਦੇ ਰਹੇ, ਆਪਣੇ ਰਾਏ ਸਾਹਿਬ ਉਹ ਕਿਉਂਕਿ IB 'ਚ ਰਹੇ ਸੀਗੇ, ਮੈਨੂੰ ਪਤਾ ਸੀ ਉਹਨਾਂ ਦਾ ਵੀ ਕਨੈਕਸ਼ਨ ਹੋਊਗਾ, ਉਹ ਵੀ ਸਾਰੀ ਰਾਤ ਲੱਗੇ ਗਏ, ਕਿਸੇ ਨੂੰ ਵੀ ਗੱਲ ਦਾ ਪਤਾ ਨਹੀਂ ਸੀ ਵੀ ਗੱਲ ਕੀ ਹੋ ਰਹੀ ਹੈ, ਨਾ ਉਹਨਾਂ ਨੇ ਕੋਈ ਸਟੈਂਪ ਲਈ ਪਾਸਪੋਰਟ ਦੇ ਉੱਤੇ, ਨਾ ਕੁਝ ਹੋ ਰਿਹਾ, ਬਸ ਆਹੀ ਗੱਲ ਸੀ ਵੀ ਤੁਸੀਂ ਲੰਗਰ ਬੰਦ ਕਰ ਲਓ। ਉਹ ਕਹਿੰਦਾ ਲੰਗਰ ਤਾਂ ਗੁਰੂ ਨਾਨਕ ਦੇਵ ਜੀ ਦਾ ਮੇਰਾ ਲੰਗਰ ਹੈ ਹੀ ਨਹੀਂ, ਇਹ ਤਾਂ ਬਾਬੇ ਨਾਨਕ ਦੇ 20 ਰੁਪਏ ਦੀ FD ਰੱਖਿਆ, ਉਹੀ ਚੱਲ ਰਹੀ ਸਾਡੀ ਅਤੇ ਉਹਦੇ ਨਾਲ ਹੀ ਤਾਂ ਕਿਸਾਨਾਂ 'ਚ ਚੁਣੌਤੀ ਗੱਲ ਹੈ, ਮੈਂ ਇੱਕ ਨੂੰ ਵੀ ਨਹੀਂ ਜਾਣਦਾ, ਮੈਨੂੰ ਦੱਸ ਦਿਓ ਕਿਸੇ ਮੈਂ ਜਾਣਦਾ ਹਾਂ, ਮੈਂ ਕਦੇ ਸਟੇਜ 'ਤੇ ਗਿਆ ਹਾਂ, ਸਾਡੇ ਪਰਿਵਾਰ 'ਚੋਂ ਕੋਈ ਗਿਆ ਹੋਵੇ। ਇੱਕ ਇਹ ਵੀ ਗੱਲ ਉਹ ਕਹਿੰਦੇ ਆ, ਉਹ ਕਹਿੰਦੇ ਕਿ ਰੱਖੜਾ ਸਾਹਿਬ ਚਾਹੁੰਦੇ ਸੀਗੇ ਕਿ BJP ਦੇ ਨਾਲ ਜਲਦ ਤੋਂ ਜਲਦ ਸਮਝੌਤਾ ਹੋ ਜਾਵੇ, ਕਹਿੰਦੇ ਅਸੀਂ ਮੁੱਦਿਆਂ ਨੂੰ ਲੈ ਕੇ ਸਮਝੌਤਾ ਕੀਤਾ ਨਹੀਂ ਅਤੇ ਰੱਖੜਾ ਸਾਹਿਬ ਦੀ ਤਾਂ ਨਾਰਾਜ਼ਗੀ ਇਹ ਹੈ। ਦੇਖੋ ਉਹ ਜੋ ਮਰਜ਼ੀ ਕਹਿੰਦੇ ਨੇ, ਮੈਂ ਤਾਂ ਕਿਸੇ ਗੱਲ 'ਤੇ ਆਰਗੂ ਕਰਦਾ ਨਹੀਂ ਨਾ, ਮੈਂ ਇਸ ਗੱਲ 'ਚ ਪੈਂਦਾ ਅੱਜ ਤੱਕ ਅਸੀਂ ਨਾ ਹੀ ਰਹੇ ਉਹਨਾਂ ਦੇ, ਰਾਏ ਪੁੱਛਦੇ ਸੀ ਸਾਰਿਆਂ ਦੀ, ਕਈ ਕਹਿੰਦੇ ਸੀ ਵੀ ਕਰ ਲਓ, ਕਈ ਕਹਿੰਦੇ ਸੀ ਨਾ ਕਰ ਲਓ। ਸਾਹ ਸੁਖਬੀਰ ਸਿੰਘ ਬਾਦਲ ਨੇ ਆਪ ਕਹਿ ਕੇ ਆਹ ਸਾਹ ਹਰੀ ਸਿੰਘ ਨਾਭੇ ਨਾਲ ਸਾਡੇ, ਅੱਛਾ ਅਤੇ ਉਹ ਗੱਲ ਹੋਈ ਕਿ ਵੀ ਸਮਝੌਤੇ ਦੀ ਗੱਲ ਤੋਰੋ, ਆਪਾਂ ਉਹਨਾਂ ਨੂੰ 4-5 ਸੀਟਾਂ ਦੇ ਦਾਂਗੇ। ਇੱਕੋ ਵਾਰ ਮੈਂ ਜ਼ਿੰਦਗੀ ਦੇ ਵਿੱਚ ਅਮਿਤ ਸ਼ਾਹ ਨੂੰ ਮਿਲਿਆ, ਇੱਕੋ ਵਾਰ ਜਿਹਦਾ ਗੱਲ ਕਹਿੰਦਾ ਵੀ ਉਹਦੇ BJP ਨਾਲ, ਇਹ ਕਿੰਨੇ ਸਾਲ ਰਹੇ ਨੇ ਸਾਹ ਪ੍ਰਕਾਸ਼ ਸਿੰਘ ਬਾਦਲ, ਅਨਕੰਡੀਸ਼ਨਲ ਸਪੋਰਟ ਕੀਤੀ ਸੀ, ਮੰਤਰੀ ਕਿੰਨਾ ਚਿਰ ਰਹੇ ਹਾਂ ਅਸੀਂ, ਬਿੱਲਾਂ ਦੀ ਸਪੋਰਟ ਕਿੰਨਾ ਚਿਰ ਕਰਦੇ ਰਹੇ ਹਾਂ ਅਸੀਂ, ਇਹ ਗੱਲਾਂ ਕੋਈ ਲੁਕੇ ਛਿਪੇ ਤਾਂ ਨਹੀਂ ਹਨ। ਇੱਕੋ ਵਾਰ ਜਾ ਕੇ ਆਇਆ ਅਤੇ ਉਹਨਾਂ ਨੇ ਕਿਸਾਨ ਅੰਦੋਲਨ ਆਪਣੀ ਗੱਲ ਕੀਤੀ ਕਿ ਕਿਸਾਨਾਂ ਦੇ ਮਸਲੇ ਹੱਲ ਕਰੋ, ਅਤੇ ਅਸੀਂ ਆਹ ਵੀ ਚਲਦੀ ਚਲਦੀ ਗੱਲ ਦੇ ਵਿੱਚ ਆਹ ਵੀ ਗੱਲ ਹੋ ਗਈ ਵੀ ਸਤਸ਼੍ਰੀ ਸਿੰਘ ਬਾਦਲ ਨਾਲ ਗੱਲ ਹੋਈ ਹੈ ਕਿ 4-5 ਸੀਟਾਂ ਦੇਣ ਨੂੰ ਤਿਆਰ ਹਾਂ। ਦੇਖੋ ਗੁਰੂ ਮਹਾਰਾਜ ਜਾਣਦਾ ਹੈ, ਅਮਿਤ ਸ਼ਾਹ ਨੇ ਗੱਲ ਕਹੀ ਕਿ
ਪੰਜ ਸੀਟਾਂ ਸਨ ਉਹ ਦੇ ਦਿਓ ਜਿਹੜੀਆਂ ਹਾਰਨ ਵਾਲੀਆਂ ਨੇ। ਅੱਛਾ, ਜਿਹੜੀਆਂ ਹਾਰਨ ਵਾਲੀਆਂ ਨੇ ਉਹ ਦੇ ਦਿਓ। ਅਸੀਂ ਤਾਂ ਬੜੇ ਖੁਸ਼ੀ, ਉਹਨੇ ਕਿਹਾ ਬਲਕਿ ਕਿ ਜੇ ਸੁਖਬੀਰ ਦਿੱਲੀ ਆਪਾਂ ਹੁਣੇ ਬੁਲਾ ਲਿਆ, ਪਰ ਦਰਸ਼ਨ ਦੀ ਫਲਾਈਟ ਸੀ, ਉਹ ਕਹਿੰਦਾ ਵੀ ਨਹੀਂ ਮੈਂ ਤਾਂ ਜਾਣਾ, ਅਤੇ ਉਹ ਚਲਿਆ ਗਿਆ। ਉਹ ਤੋਂ ਬਾਅਦ ਜਦੋਂ ਦੁਬਾਰੇ ਆਇਆ ਫਿਰ ਸੁਖਬੀਰ ਨਾਲ ਗੱਲ ਹੋਈ ਕਿ ਵੀ ਹੈ, ਉਹ ਕਹਿੰਦਾ ਨਾ ਜੀ ਐਂ ਤਾਂ ਹੁਣ ਜਾ, ਤੁਸੀਂ ਮੈਨੂੰ ਇਕੱਲੇ ਨੂੰ ਟਾਈਮ ਦੇ ਦਿਓ, ਸਾਹ ਖਵਾ ਕੇ ਪੁੱਛ ਲਓ ਕਦੇ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਮੈਨੂੰ ਇਕੱਲੇ ਨੂੰ ਮਿਲਣਾ ਅਤੇ ਮੈਨੂੰ ਇਕੱਲੇ ਨੂੰ ਟਾਈਮ ਲੈ ਦਿਓ। ਅਸੀਂ ਗੱਲ ਵੀ ਸ਼ਾਹ ਤੋਂ, ਹਾਂਜੀ ਅਸੀਂ ਗੱਲ ਵੀ ਕੀਤੀ ਅਤੇ ਉਹ ਕਹਿੰਦਾ ਮੈਂ ਇਕੱਲਾ ਮਿਲਦਾ ਨਹੀਂ। ਅਮਿਤ ਸ਼ਾਹ ਕਹਿੰਦਾ ਮੈਂ ਸੁਖਬੀਰ ਨੂੰ ਇਕੱਲੇ ਨੂੰ ਨਹੀਂ ਮਿਲਦਾ, ਇਕੱਲੇ ਨਹੀਂ ਮਿਲਦਾ, ਤੁਸੀਂ ਆਪ ਇਤਨੀ ਦੂਰੀ ਸੇ ਆਏ ਹੈ, ਅੱਛਾ ਆਪਕੋ ਕਹਿ ਛੋੜ ਦੂੰ। ਅੱਛਾ, ਅਸੀਂ ਬਹੁਤ ਜ਼ੋਰ ਲਾਇਆ ਵੀ ਸਾਡੇ ਕੋਲ ਇੰਟਰਸਟ ਹੀ ਹੈ ਨਹੀਂ। ਅੱਛਾ, ਦੇਖੋ ਅੱਜ ਤੱਕ ਜੇ ਇੱਕ ਵੀ ਕਹਿੰਦੇ ਕਿਸੇ ਨੂੰ ਕੰਮ ਕਿਹਾ ਹੋਵੇ ਬੀਜੇਪੀ ਦੇ ਕਿਸੇ ਵੀ ਲੀਡਰ ਨੂੰ, ਮੈਂ ਦੇਣਦਾਰ ਹਾਂ। ਸਜ਼ਾ ਵੀ ਸਾਨੂੰ ਸਭ ਤੋਂ ਵੱਡੀ ਮਿਲੀ, ਆਨਰ ਵੀ ਸਾਡੇ ਸਭ ਤੋਂ ਵੱਧ ਮਿਲਿਆ, ਇਹ ਵੀ ਮੈਂ ਕਹਿੰਦਾ ਕਿ ਆਨਰ ਨਹੀਂ ਮਿਲਿਆ। ਮੈਨੂੰ ਯਾਦ ਹੈ ਮੈਂ ਕਿਹੜੇ ਅਫਸਰ ਨੂੰ ਨਹੀਂ ਕਿਹਾ, ਕਿਹੜੇ ਕੋਲ ਨਹੀਂ ਗਿਆ ਵੀ ਜਦ ਕੋਈ ਕਸੂਰ ਤਾਂ ਦੱਸ ਸਾਡਾ ਕੀ ਹੈ, ਤੁਸੀਂ ਉਹਨੂੰ ਵਾਪਸ ਮੋੜਤਾ। ਜਦੋਂ ਸਾਡੀ ਕੋਈ ਨਹੀਂ ਚੱਲੀ, ਸਾਨੂੰ ਕਈ ਬੰਦੇ ਨੇ ਕਿਹਾ ਕਿ ਤੁਸੀਂ ਹਾਈ ਕੋਰਟ ਚਲੇ ਜਾਓ, ਸੁਪਰੀਮ ਕੋਰਟ ਚਲੇ ਜਾਓ। ਹਾਂ ਬਿਲਕੁਲ, ਤੁਹਾਡੀ ਤੁਹਾਡੀ ਗੱਲ ਵਿਚਾਰ ਜਾਏਗੀ। ਇਹ ਗੱਲ ਅਕਾਲੀ ਦਲ ਵੱਲੋਂ ਉਭਾਰੀ ਗਈ ਕਿ ਅਸੀਂ ਸਮਝੌਤਾ ਜਿਹੜਾ ਉਹਨਾਂ ਨਾਲ ਕੀਤਾ ਨਹੀਂ, ਉਹ ਬੰਦੀ ਸਿੰਘਾਂ ਦਾ ਮੁੱਦਾ ਨਹੀਂ ਸੀ ਹੱਲ ਕਰਦੇ, ਕਿਸਾਨਾਂ ਦਾ ਨਹੀਂ ਸੀ ਹੱਲ ਕਰਦੇ, ਇਸ ਕਰਕੇ ਅਸੀਂ ਸਮਝੌਤਾ ਕੀਤਾ ਨਹੀਂ। ਪਰ ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ ਕਿ ਅਮਿਤ ਸ਼ਾਹ ਮਿਲਣ ਲਈ ਤਿਆਰ ਨਹੀਂ ਸੀ ਇਹਨਾਂ ਨੂੰ, ਦੇਖੋ ਦੂਜੇ ਪਾਸੇ ਇਹ ਜਿਹੜੀ ਸੁਖਬੀਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਕਹੀ ਜਗ੍ਹਾ, ਅਸੀਂ ਕੋਰ ਕਮੇਟੀ ਸੀ, ਮਕਲਾ ਥੋੜ੍ਹਾ ਸੀ, ਸਾਰੇ ਸੀ, ਇਕੱਲੇ ਇਕੱਲੇ ਨੂੰ ਪੁੱਛ ਲਿਓ ਕਿ ਜੀ ਉਹ ਕਹਿੰਦੇ ਅੱਧੀਆਂ ਸੀਟਾਂ ਲਵਾਂਗੇ ਸੀ ਅਤੇ ਕਿਸਾਨਾਂ ਦੇ ਉਲਟ ਬੋਲੋ ਅਤੇ ਨਾਲ ਮਨਦੀਪ ਸਿੰਘਾਂ ਦੇ ਉਲਟ ਬੋਲੋ, ਇਹ ਕੋਰ ਕਮੇਟੀ 'ਚ ਗੱਲ ਹੋਈ ਹੈ। ਇਹ ਜਾਣ ਬੁੱਝ ਕੇ ਕਿਹਾ ਜਾਏਗਾ, ਆਈ ਡੋਂਟ ਨੋ ਕੀ ਹੋਇਆ। ਜੇ ਇਹ ਹੋਈ ਸੀ ਗੱਲ ਤਾਂ ਉਹਨਾਂ ਨੂੰ ਆ ਕੇ ਫਿਰ ਸਾਡੇ ਨਾਲ ਗੱਲ ਕਰਨੀ ਚਾਹੀਦੀ ਸੀ, ਜਿਹੜੇ ਕੋਰਟ ਮੈਂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਬਿਲਕੁਲ, ਇਲੈਕਸ਼ਨ 'ਚ ਮੁੱਦਾ ਬਣਾਉਣਾ ਚਾਹੀਦਾ ਸੀ। ਬਿਲਕੁਲ, ਇਲੈਕਸ਼ਨ 'ਚ ਤਾਂ ਮੁੱਦਾ ਬਣਾਉਂਦੇ ਹੋ, ਮੁੱਦਾ ਬਣਾਉਂਦੇ ਹੋ, ਸਾਨੂੰ ਤਾਂ ਬੀਜੇਪੀ ਵਾਲੇ ਆਹ ਗੱਲ ਕਹਿੰਦੇ ਨੇ, ਪਰ ਉੱਥੇ ਕਦੇ ਗੱਲ ਨਹੀਂ ਕਹੀ ਹੈ, ਸਾਡੇ ਕੋਰ ਕਮੇਟੀ ਇਲੈਕਸ਼ਨ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ। ਸੋ ਮੈਂ ਬਹੁਤਾ ਝੂਠ ਸਵਾਨ ਜਾਂ ਹੋਰ ਕਿਤੇ ਮੈਂ ਉਹਦੇ ਹੱਕ 'ਚ ਹੈ ਨਹੀਂ। ਜੇ ਮੈਂ ਅੱਜ ਵੀ ਕਹਿੰਦਾ ਵੀ ਅਸੀਂ ਨਾ ਹੀ ਰਹੇ ਹਾਂ, ਅਸੀਂ ਕੋਈ ਇਹ ਤਾਂ ਨਹੀਂ ਸੀ ਬਾਗੀ ਹੋ ਗਏ ਜਾਂ ਕੁਛ ਹੋਰ ਹੋ ਗਏ। ਅੱਜ ਹੁਣ ਸਭ ਤੋਂ ਵੱਧ ਜ਼ੋਰ ਲੱਗਾ ਹੁੰਦਾ ਇਹ ਬੀਜੇਪੀ ਬੀਜੇਪੀ, ਮੇਰੇ ਜੇ ਮੈਂ ਘਾਟਾ ਮਿਲਿਆ ਆ ਤਾਂ ਬੀਜੇਪੀ ਹੋ ਗਈ, ਅਤੇ ਕਿੰਨੇ ਸਾਲ ਸਾਡਾ ਲਗਾਤਾਰ ਚੱਲਦਾ ਰਿਹਾ ਜੀ। ਮੁਲਤਾਨ ਈਵਨ ਦੇਖੋ ਸਾ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ ਵੀ ਲਿਖੀ ਜਦੋਂ ਦਰਸ਼ਨ ਨੂੰ ਮੋੜਿਆ ਏਅਰਪੋਰਟ ਤੋਂ, ਉਹਨੇ ਚਿੱਠੀ ਲਿਖੀ, ਉਹਨੇ ਹਰਸ਼ਿਮਰਤ ਨੂੰ ਵੀ ਕਿਹਾ ਵੀ ਤੂੰ ਬੋਲ, ਪਰ ਉਹਨੇ ਬੋਲੇ ਬੀਬੀ ਜਗੀਰ ਕੌਰ ਨੂੰ ਕਿਹਾ ਪ੍ਰਧਾਨ ਸੀ ਉਹ, ਅਤੇ ਬੋਲੇ ਸੁਖਬੀਰ ਨੂੰ ਵੀ ਕਿਹਾ ਉਹਨੇ ਤੁਹਾਨੂੰ ਬੋਲਣਾ ਚਾਹੀਦਾ, ਪਰ ਚਲੋ ਕਈ ਬੋਲੇ ਵੀ ਕਈ ਨਹੀਂ ਬੋਲੇ। ਹੁਣ ਜਿਹੜਾ ਪ੍ਰਦੀਪ ਕਲੇਰ ਵੱਲੋਂ ਖੁਲਾਸੇ ਕੀਤੇ ਜਾ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦੇ ਉੱਥੇ ਜਾ ਕੇ ਲੁਕੀਆਂ ਛੁਪੀਆਂ ਮੀਟਿੰਗਾਂ ਕਰਦਾ ਰਿਹਾ, ਤੁਹਾਨੂੰ ਸੀ ਇਲਮ ਇਹੋ ਜਿਹੀਆਂ ਚੀਜ਼ਾਂ ਬਾਰੇ ਤੁਹਾਨੂੰ ਪਹਿਲਾਂ? ਦੇਖੋ ਸਾਡੇ ਕੋਲ ਕਦੇ ਗੱਲ ਨਹੀਂ ਹੋਈ ਹੈ। ਅੱਛਾ, ਇੱਕ ਵਾਰ ਵੀ ਗੱਲ ਨਹੀਂ ਹੋਈ, ਮੈਂ ਐਵੇਂ ਮੈਂ ਕਹਾਂ ਵੀ ਜੇ ਹਾਂ ਸਾਡੇ ਹੋਰ ਸੀਗਾ, ਠੀਕ ਹੈ, ਜਦੋਂ ਮੇਰਾ ਖਿਆਲ ਇਹ ਸਿੱਖਿਆ ਨਹੀਂ ਸੀਗਾ ਉਦੋਂ ਜਾਂਦੇ ਜਾਂਦੇ ਵੀ ਰਹੇ ਹੋਣਗੇ, ਬਾਲ ਸਾਹਿਬ ਜਾਂਦੇ ਰਹੇ ਨੇ ਵੱਡੇ, ਪਰ ਅਸੀਂ ਵੀ ਮੈਂ ਲੱਗਿਆ ਬਾਲ ਸਾਹਿਬ ਨਾਲ ਇੱਕ ਵਾਰੀ, ਮੈਨੂੰ ਤਾਂ ਬਲਕਿ ਸੱਚੀ ਗੱਲ ਪਾਉਂਦੇ ਉਦੋਂ ਗੁੱਸਾ ਸੀਗਾ ਕਿ ਬਾਲ ਸਾਹਿਬ ਖੜ੍ਹੇ ਸੀਗੇ, ਉਹ ਬੈਠਾ ਸੀਗਾ ਮਾਮਾ, ਅਤੇ ਉਹਨੇ ਬੈਠਣ ਨੂੰ ਨਹੀਂ ਕਿਹਾ, ਇੱਕ ਘੰਟਾ ਖੜ੍ਹੇ ਜਾ ਬਾਲ ਸਾਹਿਬ ਉੱਥੇ, ਮੈਂ ਕਿਹਾ ਬਾਲ ਸਾਹਿਬ ਕਰਨਾ ਕੀ, ਸਰਸੇ ਵਾਲੇ ਕੋਲ ਜਦੋਂ ਗਏ ਬਾਦਲ ਸਾਹਿਬ ਘੰਟਾ ਖੜ੍ਹੇ ਰਹੇ, ਉਹਨੇ ਘੰਟਾ ਖੜ੍ਹੇ ਘੰਟਾ ਖੜ੍ਹੇ ਰਹੇ, ਮੈਨੂੰ ਬਹੁਤ ਗੁੱਸਾ ਸੀ ਇਸ ਗੱਲ ਦਾ। ਅੱਛਾ, ਕਿ ਵੀ ਘੱਟੋ ਵਾਲ, ਦੇਖੋ ਮੈਂ ਖੜ੍ਹਾ ਰਹਾ ਕੋਈ ਹੋਰ ਖੜ੍ਹਾ ਰਿਹਾ ਵੱਖਰੀ ਗੱਲ ਹੈ, ਬਾਲ ਸਾਹਿਬ ਦੀ ਬਜ਼ੁਰਗ, ਉਹਦੀ ਉਮਰ, ਇਹਨੇ ਤਾਂ ਹਰ ਬੰਦਾ ਸਤਿਕਾਰ ਕਰਦਾ, ਉਹਨਾਂ ਦਾ ਹਰ ਬੰਦਾ ਸਤਿਕਾਰ ਕਰਦਾ ਵੀ ਸੀ। ਬਿਲਕੁਲ, ਇੱਕ ਤੁਹਾਡੀ ਵੀਡੀਓ ਵੀ ਉਹਨਾਂ ਦੇ ਵੱਲੋਂ ਦੂਜੇ ਧੜੇ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ ਤੁਹਾਡੀ ਔਰ ਪਰਮਿੰਦਰ ਢੀਂਡਸਾ ਜੀ ਦੀ, ਤੁਸੀਂ ਉੱਥੇ ਗਏ ਹੋਏ ਹੋ ਸਰਸੇ ਵਾਲੇ ਦੇ ਫੰਕਸ਼ਨ ਦੇ ਵਿੱਚ, ਉਹ ਕਦੋਂ ਦੀ ਵੀਡੀਓ ਹੈਗੀ ਹੈ? ਦੇਖੋ ਮੈਨੂੰ ਪਤਾ ਨਹੀਂ ਕਦੀ ਕਦੀ ਨਹੀਂ ਹੈ, ਮੈਂ ਤਾਂ ਕਹੇ ਬਾਲ ਸਾਹਿਬ ਨੂੰ ਵੀ ਜਾ ਕੇ ਆਇਆ, ਜਾ ਕੇ ਅਸੀਂ ਤਾਂ ਅਕਾਲ ਤਖ਼ਤ ਸਾਹਿਬ ਤੋਂ ਜਾ ਕੇ ਆਏ ਹਾਂ, ਮਾਫ਼ੀ ਮੰਗ ਕੇ ਆਏ ਹਾਂ, ਜਿਹੜੀ ਕਿਉਂ ਡਿਨਾਈ ਕਰੀਏ ਅਸੀਂ, ਜੇ ਆਪਣੇ ਗੁਰੂ ਘਰ ਨਾਲ ਡਿਨਾਈ ਕਰਨ ਲੱਗ ਗਏ ਉੱਥੇ ਵੀ ਝੂਠ ਬੋਲਾਂਗੇ ਜਾ ਕੇ, ਫਿਰ ਆਪਣੇ ਦੇਣਦਾਰੀ ਹੈ ਨਾ, ਫਿਰ ਸਾਡਾ ਗੁਰਦੁਆਰਾ ਸਾਹਿਬ ਜਾਣ ਦਾ, ਪਾਠ ਕਰਨ ਦਾ, ਪਰਮਾਤਮਾ ਨੂੰ ਮੰਨਣ ਦਾ, ਫਿਰ ਕੋਈ ਮਕਸਦ ਹੈ ਜੇ ਅਸੀਂ ਉਸ ਘਰ ਨਾਲ ਵੀ ਝੂਠ ਬੋਲਦੇ?
ਗਏ ਹਾਂ। ਜਿਹੜੀ ਵਿੱਚ ਰਹਿ ਕੇ ਲੜਾਈ ਲੜਦੇ ਸੀ ਤੁਸੀਂ, ਉਹ ਹੋਰ ਤਰੀਕੇ ਦੀ ਸੀ। ਹੁਣ ਜਦੋਂ ਤੁਹਾਨੂੰ ਉਹਨਾਂ ਨੇ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾਤਾ, ਹੁਣ ਲੜਾਈ ਜਿਹੜੀ ਹੈ ਕਿੰਨੀ ਕੁ ਸੌਖੀ, ਕਿੰਨੀ ਕੁ ਔਖੀ ਅਤੇ ਕਿਹੋ ਜਿਹੀ ਰਹਿਣ ਵਾਲੀ? ਦੇਖੋ, ਸੌਖੀ ਔਖੀ ਤਾਂ ਗੱਲ ਤੁਸੀਂ ਛੱਡ ਦਿਓ, ਕੋਈ ਨਾ ਕੋਈ ਔਖਾ ਕੰਮ ਹੈ ਨਾ ਸੌਖਾ ਕੰਮ ਹੈ ਜੀ। ਜੇ ਤੁਸੀਂ ਕੋਈ ਆਸੇ ਉਮੀਦਾਂ ਐਕਸਪੈਕਟੇਸ਼ਨ 'ਚ ਨਹੀਂ ਲੈ ਕੇ ਜਾਂਦੇ, ਤਾਂ ਸਾਰਾ ਕੁਛ ਸੌਖਾ ਹੈ। ਅਕਾਲੀ ਦਲ ਕੋਲ ਹੁਣ ਸਰਕਾਰ, ਜੇ ਸਰਕਾਰ ਬਣੀ ਹੈ ਤਾਂ 97 ਸਰਕਾਰ ਚੱਲੀ ਸਾਡੀ, 15 ਸਾਲ ਲਗਾਤਾਰ ਚੱਲੀ ਸਾਡੀ ਸਰਕਾਰ ਸਮਝੋ ਜੀ ਜੀ। ਅਦਰਵਾਈਜ਼ ਤਾਂ ਸਾਡੀ ਸਰਕਾਰ ਦਾ ਕੋਈ ਗੱਲ ਨਹੀਂ ਸੀ ਜੀ। ਪਰ ਜਿੱਥੇ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੋਲਦਾ ਸੀ, ਦਿੱਲੀ ਹਲ ਜਾਂਦੀ ਸੀ, ਕੋਈ ਸਰਕਾਰ ਕਰਕੇ ਨਹੀਂ ਸੀ ਅਕਾਲੀ ਦਲ ਕਿ ਨਾ ਸੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਤਾਂ ਇੱਕ ਵਾਰ ਦਿੱਲੀ ਹਲ ਜਾਂਦੀ ਸੀ ਜੀ। ਐਮਰਜੈਂਸੀ ਵਕਤ ਕਿੰਨੀਆਂ ਮਿੰਨਤਾਂ ਕਰਦੇ ਨੇ, ਮਿੰਨਤਾਂ ਬਾਦਸ਼ਾਹ ਨੇ ਦੱਸਿਆ ਕਿ ਵੀ ਉਹ ਕਹਿੰਦੇ ਸੀ ਤੁਸੀਂ ਘਰੇ ਬੈਠ ਜਾਓ, ਜੋ ਚਾਹੁੰਦੇ ਅਸੀਂ ਉਹ ਦੇ ਦਿੰਦੇ ਹਾਂ, ਬਾਦਸ਼ਾਹ ਨੇ ਮੈਨੂੰ ਆਪ ਦੱਸਿਆ ਇਹ। ਅੱਛਾ, ਠੀਕ ਹੈ, ਇਹਦਾ ਮਤਲਬ ਗੱਲ ਸੀ ਨਾ ਸ਼੍ਰੋਮਣੀ ਅਕਾਲੀ ਦਲ ਦੀ। ਅੱਜ ਸਾਡੀਆਂ ਸਰਕਾਰਾਂ ਵੀ ਰਹੀਆਂ, ਹੋਰ ਵੀ ਰਹੀਆਂ, ਸਾਨੂੰ DC ਮਿਲਣ ਨੂੰ ਤਿਆਰ ਨਹੀਂ ਹੈ, ਸਾਨੂੰ ਕੋਈ ਚੀਫ ਮਿਨਿਸਟਰ ਮਿਲਣ ਨੂੰ ਤਿਆਰ ਨਹੀਂ ਹੈ, ਜੋ ਅੱਜ ਸਾਡੀ ਦੁਰਸਤੀ ਹੋ ਰਹੀ ਹੈ। ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਪਰਸੈਪਸ਼ਨ ਬਣ ਗਈ, ਲੋਕਾਂ ਨੇ ਸਾਨੂੰ ਨਕਾਰਤਾ, ਇਹ ਸਾਨੂੰ ਗੱਲ ਮੰਨਣੀ ਪੈਣੀ ਹੈ। ਕੋਈ ਅੱਜ ਕੀ ਕਹਿੰਦੇ ਨੇ ਕਿ ਜੀ ਉਹ ਬੰਦੇ ਬੋਲ ਰਹੇ ਨੇ ਜਿਹੜੇ ਇਲੈਕਸ਼ਨ ਹਾਰ ਗਏ ਜੀ, ਕਦੇ ਜਿੱਤੇ ਹੀ ਨਹੀਂ ਜੀ, ਇਹ ਗੱਲ ਆਮ ਚੱਲਦੀ ਹੈ ਨਾ। ਬਿਲਕੁਲ, ਇਹ ਜਿਹੜੇ ਬੋਲ ਰਹੇ ਨੇ ਉਹਨਾਂ ਬੰਦਿਆਂ ਨੂੰ ਪੁੱਛੋ ਵੀ ਉਹ ਕਿੰਨੀਆਂ ਇਲੈਕਸ਼ਨਾਂ ਜਿੱਤੇ ਨੇ। ਜਿਹੜੀ ਪਹਿਲੀ ਇਲੈਕਸ਼ਨ ਲੜਦਾ ਕੋਈ, ਉਹ ਤਾਂ ਪਾਰਟੀ ਦੇ ਜ਼ੋਰ 'ਤੇ ਜਦ ਤੁਸੀਂ ਲੜਦੇ ਹੋ, ਕਿਉਂਕਿ ਤੁਸੀਂ ਕੁਝ ਕੀਤਾ ਨਹੀਂ ਹੁੰਦਾ। ਗਰੇਵਾਲ ਸਾਹਿਬ ਇੱਕੋ ਇਲੈਕਸ਼ਨ ਜਿੱਤੇ ਨੇ, ਮੇਰਾ ਗਰੇਵਾਲ ਸਾਹਿਬ ਮੈਂ 100 ਵਾਰ ਸੁਣਿਆ ਕਿ ਜੀ ਹਾਰੇ ਹੋਏ ਲੀਡਰ ਜੀ, ਉਹ ਕਿੰਨੀ ਵਾਰ ਜਿੱਤੇ ਨੇ ਜੀ? ਅਤੇ ਐਤਕੀ ਜਿਹੜੀ ਇਲੈਕਸ਼ਨ ਹਾਰੀਆਂ ਨੇ, ਸਾਰੀ ਹਾਰੇ ਨੇ, ਸਿਵਾਏ ਬਠਿੰਡੇ ਤੋਂ ਇਹ ਸਾਰੀ ਹਾਰੀਆਂ, ਸਾਰੀ ਹਾਰਿਆ। ਇਹਦੇ ਕੋਈ ਦੌਰ ਆਇਆ ਤਾਂ ਨਹੀਂ, ਮੈਂ ਕਹਾਂ ਵੀ ਜਾਂ ਮੈਂ ਜਿੱਤ ਗਿਆ ਜਾਂ ਹੋਰ ਜਿੱਤ ਗਿਆ, ਸਾਰੀ ਹਾਰਿਆ। ਕਿਉਂ ਹਾਰਿਆ? ਇਹਦਾ ਵੀ ਕਾਰਨ ਲੱਭਣਾ ਚਾਹੀਦਾ। ਦੇਖੋ, ਅਸੀਂ ਪਿਛਲੀਆਂ ਇਲੈਕਸ਼ਨਾਂ ਵੀ ਹਾਰੇ, ਅਸੀਂ 17 'ਚ ਇਲੈਕਸ਼ਨ ਹਾਰੇ। ਮੈਂ ਦੇਖੋ ਇਸ ਗੱਲ ਦੀ ਇਹਦੀ ਆਈ ਗੱਲ ਨਹੀਂ, ਜਦੋਂ ਸਾਹ ਸੁਖਦੇਵ ਸਿੰਘ ਢੀਂਡਸ ਸਾਹਿਬ ਨੇ ਕਹੀ ਗੱਲ, ਮੈਂ ਉਹਦੇ ਕੋਰ ਕਮੇਟੀ 'ਚ ਹੈ ਨਹੀਂ ਸੀ, ਉਹਨੇ ਕੋਰ ਕਮੇਟੀ ਦੇ ਵਿੱਚ ਕਿਹਾ ਕਿ ਵੀ ਸਾਹ ਸੁਖਦੇਵ ਸਿੰਘ ਆਪਾਂ ਇਲੈਕਸ਼ਨਾਂ ਬੁਰੀ ਤਰ੍ਹਾਂ ਹਾਰ ਗਏ, ਤੁਸੀਂ ਛੱਡ ਦਿਓ, ਵੱਡੇ ਬਾਦਸ਼ਾਹ ਨੂੰ ਪ੍ਰਧਾਨ ਮਾਰਿਓ। ਅੱਛਾ, ਇਹ ਤੋਂ ਵੱਡੀ ਗੱਲ ਅੱਛਾ ਨਾ ਕਰੋ ਤੁਸੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਸਾਰੇ ਅਖਬਾਰਾਂ ਦੇ ਵਿੱਚ ਵੀ ਆਇਆ ਸੀਗਾ, ਇੱਕ ਵਾਰ ਸੁਖਬੀਰ ਸਿੰਘ ਰੁਸਕੀ ਪਾ ਗਏ ਸੀਗੇ, ਬੀਬੀ ਜਗੀਰ ਕੌਰ ਅਤੇ ਮਲੂਕਾ ਸਾਹਿਬ ਫੜ ਕੇ ਲਿਆਏ ਸੀ ਉਹਨੂੰ, ਰੁਸਕੇ ਬਾਹਰ ਪਾ ਗਿਆ ਸੀਗਾ। ਬਿਲਕੁਲ ਬਿਲਕੁਲ, ਪਰ ਗੱਲ ਤਾਂ ਇਹ ਹੈ ਵੀ ਇਦੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਵੱਡੇ ਬਾਲ ਸਾਹਿਬ ਦਾ ਨਾਮ ਆਵੇ, ਉਹਨੂੰ ਤਾਂ ਚਾਹੁਣਾ ਕਹਿਣਾ ਚਾਹੀਦਾ ਸੀ ਵੀ ਵੱਡੇ ਬਾਲ ਸਾਹਿਬ ਕੀ ਫਰਕ ਹੈ। ਔਰ ਮੈਂ ਤਾਂ ਪਹਿਲਾਂ ਵੀ ਕਹਿੰਦਾ ਵੀ ਜੋ ਪਾਰਟੀ ਨੂੰ ਬਾਲ ਸਾਹਿਬ ਚਲਾ ਸਕਦੇ ਤੁਸੀਂ ਵੀ ਤੇਤੋਂ ਨਹੀਂ ਚੱਲ ਸਕਦੀ। ਪਰ ਇਹ ਜਿਹੋ ਜਿਹੇ ਵਿਧੀ ਵਿਧਾਨ ਦੇ ਨਾਲ ਤੁਹਾਨੂੰ ਬਾਹਰ ਕੱਢਿਆ ਗਿਆ, ਢੀਂਡਸਾ ਸਾਹਿਬ ਕਹਿੰਦੇ ਵੀ ਇਸ ਤਰੀਕੇ ਨਾਲ ਕੱਢਿਆ ਨਹੀਂ ਸੀ ਜਾਣਾ ਚਾਹੀਦਾ, ਮੈਂ ਐਜ਼ ਆ ਸਰਪ੍ਰਸਤ ਇਹਨਾਂ ਨੂੰ ਰੱਦ ਕਰਦਾ ਫੈਸਲਾ, ਦੂਜੇ ਦਿਨ ਉਹਨਾਂ ਨੂੰ ਵੀ ਕੱਢ ਦਿੱਤਾ ਗਿਆ। ਜੇ ਕੋਈ ਹੋਰ ਬੋਲੂ ਉਹਨੂੰ ਵੀ ਕੱਢ ਦੇਣਗੇ? ਦੇਖੋ, ਕੱਢਣ ਨਾਲ ਤਾਂ ਕੋਈ ਲਿਮਿਟ ਹੈ ਹੀ ਨਹੀਂ ਨਾ। ਦੇਖੋ, ਅਸੀਂ ਮੇਰਾ ਖਿਆਲ 8-9 ਤਾਂ ਕੋਰ ਕਮੇਟੀ ਦੇ ਮੈਂਬਰ ਹਾਂ ਜੇ ਕੱਢਿਆ। ਹਾਂ ਬਿਲਕੁਲ, ਠੀਕ ਹੈ। ਜੇ ਇੰਨਾ ਡੈਂਟ ਪੈਂਦਾ ਹੈ ਪਾਰਟੀ ਨੂੰ, ਮੈਨੂੰ ਇਹ ਨਹੀਂ ਕਿ ਮੈਨੂੰ ਕਰਦਾ ਬਹੁਤ, ਮੈਨੂੰ ਕੋਈ ਨਾ ਮੈਂ ਕਦੇ ਕਿਹਾ ਨਾ, ਮੈਂ ਸੌਖਾ ਕਹਿਣਾ, ਮੈਂ ਕਦੇ ਮੰਤਰੀ ਬਣਨ ਨੂੰ ਨਹੀਂ ਸਿੱਖਿਆ। ਅੱਛਾ, ਸਾਹ ਸੁਖਬੀਰ ਸਿੰਘ ਬਾਦਲ ਦਾ ਮੈਨੂੰ ਰਾਤ ਨੂੰ 12 ਵਜੇ ਟੈਲੀਫੋਨ ਆਇਆ ਸੀਗਾ, ਅੱਛਾ, ਕਿ ਵੀ ਬਾਦਲ ਸਾਹਿਬ ਤੁਹਾਨੂੰ ਮੰਤਰੀ ਬਣਾਉਣਾ ਚਾਹੁੰਦੇ ਨੇ। ਮਹਾਂ ਜੀ ਧੰਨਵਾਦ ਇਹਦਾ। ਅੱਛਾ, ਇੱਕ ਦਿਨ ਕੋਈ ਅਹੁਦਾ ਨਹੀਂ ਮੰਗਿਆ ਆ ਬਲਕਿ ਨੇ, ਜਦੋਂ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੈ, ਸਾਡੇ ਪਿੰਡ ਦਾ ਮੁੰਡਾ ਸੀ ਮੈਂ ਬਣਾਇਆ ਸੀ, ਮੈਂ ਬਹੁਤ ਮਿੰਨਤਾਂ ਕੀਤੀਆਂ ਮਾਂ ਜੀ ਨਹੀਂ, ਅਤੇ ਉਹ ਸਾਡੇ ਪਿੰਡ ਦਾ ਮੁੰਡਾ ਜਾਂ ਮੈਂ ਕੀ ਕਹੂੰਗਾ ਉਹਨੂੰ, ਨਹੀਂ ਜੀ ਬਸ ਹੁਕਮਨਾਮਾ ਜਾਰੀ ਹੋ ਗਿਆ। ਚਲੋ, ਮੰਨ ਲਿਆ, ਗੱਲ ਤਾਂ ਉਹਨੂੰ ਮੰਨਣੀ ਪੈਂਦੀ ਹੈ, ਅਖੀਰ ਪ੍ਰਧਾਨ ਦੀ ਗੱਲ ਤਾਂ ਮੰਨਣੀ ਪੈਂਦੀ ਹੈ, ਅਸੀਂ ਪਾਰਟੀ ਦੇ ਵਿੱਚੋਂ ਮੰਨਣੀ ਪੈਂਦੀ ਹੈ। ਹੁਣ ਢੀਂਡਸਾ ਸਾਹਿਬ ਕਹਿੰਦੇ ਕਿ ਅਸੀਂ ਜਨਰਲ ਇਜਲਾਸ ਬੁਲਾਵਾਂਗੇ, ਜਨਰਲ ਇਜਲਾਸ ਬੁਲਾ ਕੇ ਪਾਰਟੀ ਪ੍ਰਧਾਨ ਬਦਲਾਂਗੇ। ਹੁਣ ਤੁਹਾਨੂੰ ਪਾਰਟੀ 'ਚੋਂ ਬਾਹਰ ਵੀ ਕੱਢਿਆ ਗਿਆ, ਕਿਸ ਤਰੀਕੇ ਨਾਲ ਜਨਰਲ ਇਜਲਾਸ ਬੁਲਾਇਆ ਜਾਊਗਾ ਔਰ ਕਿਸ ਤਰੀਕੇ ਦਾ ਪ੍ਰੋਸੈਸ ਹੁੰਦਾ, ਥੋੜ੍ਹਾ ਜਿਹਾ ਸਮਝਾਓਗੇ? ਦੇਖੋ, ਮੈਨੂੰ ਬਹੁਤਾ ਵਿਧਾਨ ਦਾ ਪਤਾ ਨਹੀਂ, ਜੇ ਸਹੀ ਗੱਲ ਪੁੱਛਦੇ ਹਾਂ, ਮੈਂ ਨਾ ਬਹੁਤਾ ਧਾਰਮਿਕ ਬੰਦਾ ਨਾ ਮੈਂ ਬਹੁਤਾ ਪੜ੍ਹਿਆ, ਆਪਣਾ ਤਾਂ ਇੱਕੋ ਹੀ ਮਕਸਦ ਲੈ ਕੇ ਚੱਲੇ ਹਾਂ, ਜੇ ਗੁਰੂ ਮਹਾਰਾਜ ਨੇ ਕੁਛ ਤਾਕਤ ਦਿੱਤੀ ਹੈ, ਕੁਛ ਬਖਸ਼ਿਸ਼ ਕੀਤੀ ਹੈ, ਬਿਲਕੁਲ, ਤਾਂ ਉਹ ਲੋਕਾਂ ਦੀ ਭਲਾਈ ਲਈ ਵਰਤ ਲਓ।
ਇਹ ਗੁਰੂ ਮਹਾਰਾਜ ਦੀ ਮਿਹਰ ਆ, ਸਾਡੇ ਵਰਗੇ ਕਿੰਨੀ ਦੁਨੀਆਂ ਫਿਰਦੀ ਹੈ। ਬਿਲਕੁਲ, ਇੱਥੇ ਜੇ ਪਹੁੰਚੇ ਹਾਂ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾ ਪਹੁੰਚੇ। ਮੈਂ ਤਾਂ ਕਈ ਵਾਰ ਕਿਹਾ ਕਿ ਮੇਰੇ ਵਰਗੇ ਬੰਦੇ ਨੂੰ ਤਾਂ ਕੋਈ ਸਾਂਝੀ ਵੀ ਨਹੀਂ ਟਾਉਂਦਾ ਹੈ, ਉਹ ਕਹਿੰਦੇ ਨੇ ਕਿਹੜਾ ਕੰਮ ਕਰਨਾ। ਗੁਰੂ ਮਹਾਰਾਜ ਨੇ ਐਡੀ ਬਖਸ਼ਿਸ਼ ਕਰਤੀ ਕਿ ਤੁਹਾਡਾ ਇਮਾਨਦਾਰੀ ਅਤੇ ਜਾਣਦਾਰੀ ਨਾਲ ਮੈਂ ਅੱਜ ਤੱਕ ਇੱਕ ਪੈਸਾ ਦੱਸ ਦੇਣ। ਅੱਜ ਵੈਸੇ ਮੈਨੂੰ ਸੱਚੀ ਗੱਲ ਬੋਲਦੀ ਹੈ, ਗੱਲ ਕਹਿੰਦੇ ਸ਼ਰਮ ਵੀ ਆਉਂਦੀ ਹੈ ਕਿ ਵੀ ਜਿਹੜੇ ਪੋਲੀਟੀਸ਼ੀਅਨ ਨੇ ਉਹ ਬਦਨਾਮ ਹੋ ਗਏ। ਹਰ ਬੰਦਾ ਕਿਸੇ ਕੇ ਨਾਂ ਲਾਉਣਾ, ਕੋਈ ਮਾਣ ਨਾਲ ਨਹੀਂ ਕਹਿੰਦਾ ਮੈਂ ਸਿਆਸਤ 'ਚ ਹਾਂ। ਹਾਂਜੀ ਬਿਲਕੁਲ ਬਿਲਕੁਲ, ਜਦੋਂ ਮੈਂ ਸਿਆਸਤ 'ਚ ਨਹੀਂ ਸੀਗਾ, ਮੇਰਾ ਖਿਆਲ ਵੀ ਕਿਹੜਾ ਚੀਫ ਮਿਨਿਸਟਰ ਜਿਹੜਾ ਇੱਥੇ ਨਹੀਂ ਆਉਂਦਾ ਸਾਡੇ ਕੋਲ, ਕੋਈ ਚੀਫ ਮਿਨਿਸਟਰ ਆਉਂਦਾ ਸੀ ਕੋਈ ਗਰਨਾ ਪਹਿਲਾਂ ਕਹਿੰਦੇ ਸੀ ਰੱਖਣਾ ਸਾਡੇ ਫੁੱਲ ਦੇਖ ਕੇ ਆਉਣੇ। ਮੇਰੇ 100 ਏਕੜ ਦੇ ਫੁੱਲ ਐਂ ਮਤਲਬ ਫੁੱਲੇ ਫੁੱਲ ਦੇਖਦੇ ਹੁੰਦੇ ਸੀਗੇ। ਅੱਛਾ, ਮਤਲਬ ਬਹੁਤ ਵਧੀਆ ਲਾਈਫ ਰੱਖੀ ਸੀ, ਕੋਈ ਇਹ ਨਹੀਂ ਸੀ ਕਿ ਔਖੇ ਸੀਗੇ। ਅੱਛਾ, ਮੈਨੂੰ ਯਾਦ ਹੈ 96 ਦੇ ਵਿੱਚ ਸਾਡੇ ਬਾਪੂ ਜੀ ਚਲੇ ਗਏ ਸੀਗੇ। ਅੱਛਾ, ਅਸੀਂ ਪਰਲੇ ਕਮਰੇ 'ਚ ਬੈਠੇ ਸੀਗੇ। ਅੱਛਾ, DIG ਆ ਗਏ ਸਾਡੇ ਕੋਲ, ਉਹ ਕਹਿਣ ਲੱਗਿਆ ਵੀ ਰਖਲਾ ਸਾਹਿਬ ਅਤੇ ਮੇਰਾ ਹੱਕ ਤਾਂ ਨਹੀਂ ਮੰਨਦਾ, ਮੈਂ ਸੋਚ ਕਰਨਾ ਆਇਆ ਵੀ ਵੈਸੇ ਭੋਗ ਕਿੱਥੇ ਰੱਖੋਗੇ ਤੁਸੀਂ। ਅਸੀਂ ਕਿਹਾ ਜੀ ਇੱਥੇ ਮੂਹਰੇ ਅਸੀਂ ਮਾਰਸ ਪ੍ਰਕਾਸ਼ ਕਰ ਲਵਾਂਗੇ ਅਤੇ ਉਹਦੇ ਸਾਹਮਣੇ ਲੋਕ ਸੰਗਤ ਬੈਠ ਜੂਗੀ। ਅੱਛਾ, ਉਹ ਕਹਿਣ ਲੱਗਾ ਜੀ ਮੇਰਾ ਫਰਜ਼ ਤਾਂ ਨਹੀਂ ਬਣਦਾ, 40 ਸਾਹਿਬ 'ਚ ਅੱਜ ਵੀ ਲਾ ਕੇ ਪੁੱਛ ਲਿਆ ਬਸ਼ੱਕ DIG 40 ਸੀਗਾ, ਅਤੇ ਵੀ ਇੱਥੇ ਬੰਦੇ ਸਾਰੇ ਖੜ ਨਹੀਂ ਸਕਦੇ ਹਨ ਜਿੱਥੇ ਅਸੀਂ ਬੈਠਣ ਦੀ ਗੱਲ ਕਰਦੇ ਹਾਂ, ਇੰਨਾ ਇਕੱਠ ਹੋਣਾ ਤੁਹਾਡੇ। ਅਸੀਂ ਕਹਿੰਦੇ ਸਾਨੂੰ ਪਤਾ ਹੈ ਵੀ ਸਾਡੀ ਕੀ ਗੱਲ ਹੈ, ਅਸੀਂ ਕਿਹੜਾ ਕੋਈ ਪੋਲੀਟੀਸ਼ੀਅਨ ਆ ਜਾਂ ਕੁਛ ਹੋਰ ਹੈ, ਅਤੇ ਕਹਿੰਦਾ ਚਲੋ ਤੁਸੀਂ ਮਰਜ਼ੀ ਕਰਨੀ ਹੈ ਪਰ ਮੈਂ ਤੁਹਾਨੂੰ ਦਿੰਦਾ। ਉਹ ਤੋਂ ਬਾਅਦ ਦੇ ਵਿੱਚ ਅਸੀਂ ਦਿਮਾਗ 'ਚ ਥੋੜ੍ਹਾ ਜਿਹਾ ਵਜਨ ਪਾਇਆ, ਅਸੀਂ ਇੱਥੇ 10 ਏਕੜ ਕਣਕ ਬੀਜੀ ਹੋਈ ਸਾਡੀ, ਕਣਕ ਵਾਹਤੀ। ਅੱਛਾ, ਟੈਂਟ ਲਾ ਲਿਆ ਉੱਥੇ। ਅੱਛਾ, ਟੈਂਟ ਲਾ ਕੇ ਅਸੀਂ ਡਰਦੇ ਵੀ ਰਹੇ ਵੀ ਜ਼ਿਆਦਾ ਲਾ ਲਿਆ, ਇੱਦਾਂ ਟੈਂਟ ਲਾ ਲਿਆ। ਅਸੀਂ ਫਿਰ ਉਹਦੇ ਵਿਚਾਲੇ ਕਨਾਤ ਲਾ ਦੀ, ਅੱਧਾ ਕਰ ਲਿਆ ਵੀ ਚਲੋ ਅੱਧਾ ਦੇਖ ਲਵਾਂਗੇ ਜਿੰਨਾ ਕੁ ਹੋਊਗਾ, ਅਤੇ ਉਹ ਜਦੋਂ ਭਰਨ ਲੱਗਿਆ ਥਾ ਉਹ ਵੀ ਛੋਟਾ ਰਹਿ ਗਿਆ ਜੀ। ਅੱਛਾ, ਕੋਈ ਮੇਰਾ ਖਿਆਲ ਹੈ ਵੀ ਦਿਨ ਦਾ ਬੰਦਾ ਨਹੀਂ ਰਿਹਾ, ਕੋਈ ਧਾਰਮਿਕ ਬੰਦਾ ਨਹੀਂ ਰਿਹਾ, ਆਪਣੇ ਆਹ ਜਿਹੜੇ ਕੂਕੇ ਨੇ ਇਹਦਾ ਗੁਰੂ ਆਇਆ ਉਹ ਮੇਰਾ 100 ਬੰਦਾ ਤਾਂ ਉਹ ਲਿਆਏ। ਅੱਛਾ, ਅਤੇ ਗੱਲ ਚੱਲਦੀ ਸੀ ਫਿਰ ਸਾਡੇ ਕੋਲ ਉਹੀ DIG ਫਿਰ ਆ ਗਿਆ, ਮੇਰਾ ਖਿਆਲ 12 ਵਜੇ ਆਇਆ। ਉਹ ਕਾਂਗਰਸ ਦੀ ਸਰਕਾਰ ਸੀ ਉਦੋਂ, ਕਦੇ ਅਸੀਂ ਗਏ ਨਹੀਂ, ਕਦੇ ਮਿਲੇ ਨਹੀਂ। ਉਹ ਕਹਿਣ ਲੱਗਿਆ ਜੀ ਇਹਨਾਂ ਨੇ ਮੀਟਿੰਗ ਸੈਲਟ ਹਾਊਸ 'ਚ ਰੱਖੀ ਆ ਕੈਬਨਿਟ ਦੀ ਆਪਣੀ, ਸਾਰੀ ਪੰਜਾਬ ਸਰਕਾਰ ਆਉਣਾ ਚਾਹੁੰਦੀ ਹੈ। ਅੱਛਾ, ਸਤਿਕਾਰ ਵਜੋਂ। ਹਾਂਜੀ, ਅਤੇ ਅਸੀਂ ਹੁਣ ਨਾ ਵੀ ਕਿਵੇਂ ਕਹਿ ਸਕਦੇ ਸੀ, ਅਸੀਂ ਕਿਹਾ ਜੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਗਾ। ਅਤੇ ਟੌੜਾ ਸਾਹਿਬ, ਸਾਡੇ ਟੌੜਾ ਸਾਹਿਬ ਨਾਲ ਸਾਡੀ ਬਹੁਤ ਸ਼ੁਰੂ ਤੋਂ ਹੀ ਬਹੁਤ ਵਧੀਆ ਸੀ। ਅੱਛਾ, ਅਤੇ ਟੌੜਾ ਸਾਹਿਬ ਜਦੋਂ ਉਹ ਆਇਆ ਕਹਿਣ ਲੱਗੇ ਵੀ ਤੁਸੀਂ ਇੱਥੇ ਬੈਠਣਾ, ਮੈਂ ਇਹਨੂੰ ਘਰੇ ਚਾਹ ਪਿਆ ਰਹਿੰਦਾ, ਮੈਂ ਬਾਅਦ 'ਚ ਬੋਲੂੰਗਾ, ਇਹ ਬਾਅਦ 'ਚ ਬੋਲੂਗਾ, ਸ਼੍ਰੀ ਅਕਾਲ ਤਖਤ ਸਰ ਸਾਹਿਬ ਸਭ ਤੋਂ ਬਾਅਦ 'ਚ ਬੋਲਣਾ। ਸੋ ਇਹ ਨਹੀਂ ਹੈ ਕਿ ਕਈ ਤਾਂ ਅੱਜ ਅਸੀਂ ਆਮ ਹੀ ਸੁਣਦੇ ਹਾਂ ਉਹ ਵਜ਼ੀਰੀਆਂ ਮਾਣਦੇ ਰਹੇ ਜੀ, ਅਸੀਂ ਆਹ ਕਰਦੇ ਰਹੇ ਜੀ, ਵਾਹ ਕਰਦੇ ਰਹੇ ਜੀ। ਕੋਈ ਇਹ ਤਾਂ ਨਹੀਂ ਸੀ ਅਸੀਂ ਪਹਿਲਾਂ ਭੁੱਖ ਨਾਲ ਲੜਦੇ ਸੀ ਵੀ ਵਜ਼ੀਰੀਆਂ ਨਾਲ ਸਾਡੇ ਨਾਂ ਵੱਡਾ ਹੋ ਗਿਆ ਜਾਂ ਕੁਛ ਹੋਰ ਗਿਆ, ਇਹ ਸਾਰਾ ਕੁਛ ਗੁਰੂ ਮਹਾਰਾਜ ਦੇ ਹੱਥ 'ਚ ਹੈ। ਮਤਲਬ ਜੋ ਕ੍ਰੀਤੀਆਂ ਪਾਰਟੀ ਦੇ ਅੰਦਰ ਚੱਲਦੀਆਂ ਤੁਸੀਂ ਸਮੇਂ ਸਮੇਂ ਤੋਂ ਜਾਣੂ ਕਰਵਾਉਂਦੇ ਰਹੇ ਹੋ। ਬਹੁਤ ਵਾਰੀ ਗੱਲ ਹੋਈ, ਜਾਂ ਇਕੱਲੇ ਦੀ ਨਹੀਂ ਹੋਈ, ਇਕੱਠੇ ਵੀ ਕਹਿੰਦੇ ਰਹੇ ਹਾਂ ਅਸੀਂ, ਇਕੱਲੇ ਵੀ ਗੱਲ ਕਰਦੇ ਰਹੇ ਹਾਂ। ਉਹ ਲੋਕਾਂ ਦੀ ਗੱਲ ਤਾਂ ਤੁਹਾਨੂੰ ਮੰਨਣੀ ਪਊ ਨਾ ਜੀ, ਤੁਸੀਂ ਜੇ ਇਹ ਗੱਲ ਕਹੋ ਲੋਕਾਂ ਨੇ ਤੁਹਾਨੂੰ ਸਾਨੂੰ ਸ਼ੀਸ਼ਾ ਦਿਖਾਤਾ, ਸ਼ੀਸ਼ਾ ਦਿਖਾਤਾ, ਇੱਕ ਇਲੈਕਸ਼ਨ 'ਚ ਦਿਖਾਇਆ, ਦੋ 'ਚ ਦਿਖਾਤਾ, 3 ਦਿਖਾਤਾ। ਆਹ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਅਸੀਂ ਤਾਂ ਰਜਵਾਨ ਸਾਹਿਬ ਦੀ ਭੈਣ ਨੂੰ ਖੜੇ ਕੀਤਾ ਸੀ, ਕੀ ਉੱਥੇ ਹਾਲ ਹੋਇਆ ਸਾਡਾ ਜੀ? ਬਿਲਕੁਲ ਠੀਕ। ਅੱਛਾ, ਆਹ ਜਿਹੜਾ ਹੁਣ ਜਲੰਧਰ ਹੋਇਆ ਸਾਨੂੰ 1200 ਵੀ ਵੋਟ ਪਈ ਹੈ, ਅਸੀਂ ਤਾਂ ਜ਼ੋਰ ਲਾਇਆ ਉੱਥੇ, ਉਹਨਾਂ ਨੇ ਨਹੀਂ ਲਾਇਆ, ਜਿਹਨਾਂ ਨੇ ਉਹਨਾਂ ਨੂੰ ਲਾਇਆ ਜ਼ੋਰ ਲਾਇਆ 700 ਵੋਟ ਪਈ ਹੈ, 2 ਪਾਰਟੀਆਂ ਹੋ ਗਈਆਂ। ਕਦੇ ਸੋਚਿਆ ਜਾ ਸਕਦਾ ਵੀ ਕਿ ਹੁਣ ਸਾਰੇ ਜਣੇ ਫੇਰ ਇਕੱਠੇ ਹੋ ਕੇ ਤੁਰ ਸਕਣ, ਜਾਂ ਕਦੇ ਸੋਚਿਆ ਜਾ ਸਕਦਾ ਹੁਣ? ਦੇਖੋ ਇਹ ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਮਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨੀ, ਉਹਨਾਂ ਦੀ ਗੱਲ ਤਾਂ ਕੋਈ ਮੋੜ ਨਹੀਂ ਸਕਦਾ। ਬਿਲਕੁਲ, ਜੋ ਉਹ ਹੁਕਮਨਾਮਾ ਜਾਰੀ ਕਰ ਦੇਣਗੇ ਇਨ ਬਿਨ ਲਾਗੂ ਹੋਊਗਾ। ਮੈਂ ਵਿਸ਼ਵਾਸ ਨਾਲ ਕਹਿਣਾ, ਮੈਂ ਕਿਸੇ ਨੂੰ ਬਿਨਾਂ ਪੁੱਛੇ ਬਿਨਾਂ ਕਹਿ ਰਿਹਾ
ਕਿ ਸ਼੍ਰੀ ਅਕਾਲ ਤਖ਼ਤ ਜਸਦਾਰ ਸਾਹਿਬ ਨੇ ਜੋ ਹੁਕਮਨਾਮਾ ਜਾਰੀ ਕਰਤਾ ਉਹ ਇਕੱਲਾ ਇਕੱਲਾ ਬੰਦਾ ਗੱਲ ਮੰਨੂਗਾ ਨਾ, ਉਹਦੀ ਗੱਲ ਤੋਂ ਕੋਈ ਡਿਨਾਈ ਨਹੀਂ ਕਰ ਸਕਦਾ। ਅੱਜ ਤੱਕ ਦੇਖ ਲਓ ਬੜੇ ਕਹਿੰਦੇ ਕਹਾਉਂਦੇ ਬੰਦੇ ਵੀ ਅਕਾਲ ਸਾਹਿਬ 'ਤੇ ਰੁੱਸ ਕੇ ਵੀ ਗਏ, ਕਹਿੰਦੇ ਵੀ ਰਹੇ, ਅਖੀਰ ਨੂੰ ਆ ਕੇ ਉੱਥੇ ਨਤਮਸਤਕ ਹੋਣਾ ਪਿਆ। ਆ ਸਾਡਾ ਵੀ ਇਹੀ ਗੱਲ, ਅਸੀਂ ਵੀ ਕਿੰਨੇ ਸਾਲ ਐਂ ਲਿਖਾਤੀ, ਅਖੀਰ ਨੂੰ ਆਉਣਾ ਪਿਆ ਜਗ੍ਹਾ 'ਤੇ। ਸੋ ਉਸ ਤਖ਼ਤ ਦੀ ਗੱਲ ਤਾਂ ਸਾਰੀ ਦੁਨੀਆਂ ਨੂੰ ਮੰਨੀ ਪੈਣਾ ਸਾਨੂੰ। ਉਹ ਤਾਂ ਸਾਨੂੰ ਕਹਿਣ ਵੀ ਘਰ ਬੈਠ ਜਾਓ, ਅਸੀਂ ਇਲੈਕਸ਼ਨ ਲੜਨੀ ਤਾਂ ਹੀ ਮੰਨਾਂਗੇ। ਅਸੀਂ ਆਖਰੀ ਟੇਕ ਉੱਥੇ ਹੈ, ਅਸਲੇ ਹੈ ਹੀ ਉੱਥੇ, ਸਾਰੀ ਉਹ ਉੱਥੇ ਹੈ। ਬਿਲਕੁਲ, ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ ਜੀ, ਥੈਂਕ ਯੂ ਜੀ। ਤਾਂ ਇਹ ਸਨ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ, ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਬੜੀ ਬੇਬਾਕੀ ਦੇ ਨਾਲ ਦਿੱਤੇ ਆ। ਔਰ ਉਮੀਦ ਕਰਦੇ ਹਾਂ ਕਿ ਰੱਖੜਾ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।